दूसरे को तो कर दो बात क्यों नहीं कोई नहीं अच्छा आ गए हाल है जी जी अस्सलाम वालेकुम जी पिजन एंकर जद्दी मलक लाइव है जी फैसलाबाद अज तुहाडे नाल जी जिवें कि दोस्तों नूं अपडेट थोड़े चिर पहला कीता सी मैं कि अज फैसलाबाद च मौजूद होवांगे ते अज एक ऐसी मुतबर ऐसी प्यार करने वाली शख्सियत मेरे नाल होएगी फैसलाबाद के हवाले नाल कोई ज़्यादा मीडिया चेन तो नहीं होंगे एडे लेकिन चूंकि शौक है शौक ने बहुत सारे लोग जुड़े हुए ने वो पाकिस्तान च हो या दुनिया तो बहर होते भी होकिन इन्होंने एक करता यानी कि जिदा असं सुनते ना कभी कि ग्लोबल विलेज है बई एक ग्लोबल विलेज हो गया यानी कि दुनिया के किसी कोने पर भी आते वो बंदे नाल ने जी लो जी साढ़े नाल वो वड्डे लोग भी शामिल हो गए हैं जी फैसलाबाद पिजन फ्लाइंग एसोसीएशन के सीनियर अफसर उस्ताद शेख तारक साहब बड़े मोहतरम ना जी और चंद ऐसे दोस्त ने जी फैसलाबाद जेडे बहुत प्यारे है बहुत ही प्यार करने वाले तो बहुत दीमा लहजा थोड़ी गुफ्तगू करनी तो प्यार करने वाले इंसान उन्होंने मेरे शेख तारक साहब का भी जिक्र माशाल्लाह आता जी और इतफाक ये है कि शेख तारक साहब के खलीफा जड़े ना कमर भाई लालपुरी मियाँ कमर लालपुरी उन्होंने छत मैं तेरे ना इस टाइम लाइव जी वो मेरे नाल उन्होंने गपशप भी करा जी तो ये कुछ मेरे नाल दोस्त रहे हैं जी शेख अरसलान सनी साहब फैसलाबाद की रौनक ने जी जो भी फैसलाबाद आई है तो मेरे नाल ही अलहमदुल्ला होंगे ने जी वेलकम कहने शेख साहब तुम जनाब बहुत शुक्रिया ता ये नाल जी मुहम्मद सजाद साहब आए ने जी मियाँ वकास मानी साहब साढ़े नाल आए ने जी वेलकम करते हैं जी अपने शौक जनाब तुहानू तुहाडा बहुत शुक्रिया जी इस तरह जी जनाब चोई सेब साढ़े नाल आए ने जी जी शेख साहब तुहाडा बहुत शुक्रिया अज तुहाडे शिगर्द नाल जी एक गुफ्तगू दा इंशाल्लाह तआला करते हैं जी इहदा इब्तिदा करते हैं जी इमरान खोकर साढ़े नाल लाहौर तों आए ने जी कमर मुगल साहब साढ़े नाल आए ने जी जी वेलकम करते हैं जी उन्होंने भी अपने शौक से जी विकास मानी साहब आए ने जी जी बहुत शुक्रिया विकास भाई शेख साहब तुहाडा बहुत शुक्रिया जनाब शेख साहब तुहाडा बहुत शुक्रिया लो जी दलील खान आए ने जी साढ़े नाल सखर तो जी दलील भाई जड़े दलील भाई जो कबूतर मैं आज आपको दिखाने जा रहा हूँ आपके पास कसरत से आइए क्योंकि आप इन कबूतरों के दिलदादा भी हैं और आप इन कबूतरों को समझते भी हैं आज की नशस्त में जो अच्छे कबूतर दिखाए जाएंगे फैसलाबाद के हवाले से चूँकि आपके पास भी फैसलाबाद से आए हैं कुछ सियालकोट से आए हैं दलील खान का तलक दोस्तों मैं दलील भाई के करता हूँ थोड़ा सा तारफ वैसे तो ये रेलवे में होते हैं और रेलवे में ये बहुत अच्छी पोस्ट पे हैं ये टिकट कलेक्टर भी हैं उधर और ट्रेन पर इनकी उजारादारी होती है जी इनका सक्का चलता है उधर जी माशाल्लाह और दूसरा ये जब भी जाते हैं बड़ी मोहब्बत करते हैं इनके पास बहुत पहले सियालकोट और फैसलाबाद से ये कबूतर बाई ट्रेन गए थे ये ख़ुद भी आते रहे हैं इनके पास मोतियों वाले चूहे जौंसरे और ये कबूतर कसरत से हैं इनके पास जी दिल भाई वेलकम जी जी दोस्तों अब मैं ना आता हूँ थोड़े से कबूतरों का भी आपको इधर शौक करवाएँ जी लें जी ठीक होगा जी ठीक होगा मैं अंदर बंद कर लो जी दोस्तों मैं तुहानू ना जी बहुत खूबसूरत कबूतर का जोड़ा ना फैसलाबाद के हवाले ना जी अज शौक है जी तो फैसलाबाद के ही कबूतर तुम दिखाने ज़्यादा
कुछ नाल चूंकि मेल मूल भी है ने मेलदार कबूतर जिन्हों प्रवादा बहुत अच्छी दी ने जी। कमर मुगल भाई तुहानू वेलकम करते हैं जी, बहुत शुक्रिया तुहाडा तुसीं साडे नाल आए हो जनाब, बहुत शुक्रिया तुहाडा जी, तुहाडा बहुत बहुत शुक्रिया। लो जी आ कुछ गोल्डन टाइप कबूतर बहुत लाजवाब है, भी फिरते पे ने जी, चूंकि हुण हर जगह हर तरह के कबूतर ने जी। तुसीं हुण एक जगह ते इक कबूतर भी तुसीं नहीं कह सकते, ठीक है जी, हर रंग दे हर रूप के कबूतर तुहाडे कोल पे ने जी। लो जी एक साड़ी फेवरेट भी रंग जिहड़ा जी, लो जी ठीक है जी। इस बारी काफ़ी अच्छी प्रवादा माशा आ रही ने इन्हों दी जी, काफ़ी टूरनामेंटा के इन्होंने जेट के भी शिरकत की है और जबरदस्त शौक के जड़े इन रहे ने जी। लो जी मैं तुहानू फैसलाबाद के वह कबूतर जड़े तुहानू इंशाला जल्दी शौक भी करवाया जाएगा उन्होंने जी, तुहानू दिखाया मोती वाले जी, जौंसले जी चूहे मोती वाले कह लो तुम इन्हों फैसलाबाद मुकामी कबूतर कुछ फ्रांसी भी इन्हें शामिल ने मेरा ख्याल। लो जी देखो जी दोस्तों शौक करो जी, क्या से लाजवाब पट्ठे जी माशाल्लाह, देखो इन्हें भी शौक है फोटो खिंचा लगता जी, बहुत शुक्रिया। चलो जी आते हैं जी, अच्छी बहुत शुक्रिया जी। शबीक भाई भी साढ़े नाल ने जी, नहीं बात कर दे शेख अपना तुसी कमर भाई इधर आवो, पिछे कबूतर भी नहीं शबीक भाई आओ नाल इधर आ जाओ, सारे इधर सामने इतने आ जाओ जी। दोस्तों तारफ चूंकि पहला भी थोड़ा जहा हो चुके हैं, उस्ताद शेख तारक साहब फैसलाबाद पिजन फ्लाइंग एसोसीएशन के सीनियर रब सदर जी, इंतहाई नफीस ते प्यारे इंसान जिन्हां दे खलीफे जनाब मियाँ कमर लालपुरी दे नाम तो जाने ते पछाणे जांदे ने, उन्हां नाल मैं मौजूद हाँ जिते अज वैसे तो ये मीडिया के सामने नहीं आते, लेकिन अज मैं इसरार किया, मैं कहा जी मियाँ साहब आओ कुछ दस मिनट गपशप करिए। तो पापड़ां दे हवाले नाल भी पूरे पाकिस्तान जाने पछाने जाते हैं जी, इन्हों का माशाल्लाह बड़ा अच्छा सैटअप है जी पापड़ां दे हवाले नाल जी। जी सलाम अलैकुम जी, वालेकुम सलाम कमर भाई, कमर लालपुरी जी कैसे हैं जी? बिल्कुल ठीक ठाक। कमर भाई मैं कबूतर आपके देख रहा था इधर से, तो काफ़ी अच्छे कबूतर आपके पड़े हुए हैं इधर जी। बस अल्हम्दुलिल्लाह, हाँ अल्हम्दुलिल्लाह होना चाहिए, होना तो अल्हम्दुलिल्लाह चाहिए, ठीक है जी। हाँ जी लाला जी, आस्ता आस्ता मेहनत की है हमने थोड़ी सी, हाँ जी थोड़ा सा अच्छा हमने हुआ ये शौक किया हुआ, तो इसमें हमने अपने कबूतरों को बेहतरीन से बेहतरीन अच्छे से अच्छा बनाने की कोशिश कर रहे हैं, कुछ कर ली है कुछ कर रहे हैं। हाँ यकीन है मेहनत तो जारी रहती है, मेहनत जारी रहती है, ये बड़ा एक लंबी मेहनत है, ये आस्ता आस्ता कम्प्लीट होगी जी। ऐसे ही है जी ऐसे। अच्छा मियाँ साहब एक कबूतर परवरी का जो शौक है ये इन्ना अच्छा नहीं गिनया गया, यानी कि आम जे फैम दोस्तों मिली है ना वो पसंद नहीं करते, तो तुसी बारिश हो माशाल्लाह नमाज़ भी पढ़ते हो, तो की शौक चढ़ाता तुहानू दोस्तों ने? नाल एक बहुत खतरनाक बंदा भी पिछे बैठा जी, मैं वो पहला जिक्र कर ला फिर मियाँ साहब ने गल कर दिया जी नाल। लो जी मेरा छोटा वीर जनाब अपना आ गया जी, शफीक भाई दड़बी वाले दे जिक्र इन्हों का होंदा रहिंदा जी, फैसलाबाद काफ़ी जान पछाण हैगी है जी, मुबशर राणा साहब आए ने जी। जी शफीक भाई की हाल है? शफीक भाई ये मैं जो पहला भी इतों जो रस्म हुई सी खिलाफत वाल उरों भी मुलाकात पहली हुई सी, तो ये तुसी काफ़ी दोस्तों खराब किया होया है, हाँ जी नमाजा के नाल नाल उन्होंने कबूतरबाज भी बनाता जी, पता की है जी कि एक दरवेश शौक है जी, ठीक है जी, और हर काफ़ी बुराइयों तो ये शौक जरा इंसान पहचान और अच्छे लोगों का शौक आ और बहुत प्यारा शौक है सर जी, बिल्कुल इस मुहब्बत प्यार बहुत ज़्यादा पैदा होता सर जी, ठीक है अलग अच्छे बनते हैं अच्छे लोगों ना अच्छे दोस्त बनते हैं जी जी, ठीक मुहब्बत वाला प्यार वाला शौक जी बिल्कुल, सानू साढ़े नबियां पैगंबरां ने इन्हों प्यार किया जी, क्यों नहीं जी क्यों परिंदियां ना।
ठीक है जी, और इन्होंने दरवेश खराब करता है, असं इन्होंने प्यार करीदा जी, तो इन्होंने प्यार करने वाला बंदा खराब तो नहीं हो सकता। ठीक हो गया जी। शफीक भाई नाल यासर भी जे छत मावर ने इतने जी, यासर भाई की हाल है? यासर भाई ते उस्ताद नाल ते गपशप के मैं शुरू करदा, लेकिन मैं आख्या दोस्त जे नाल जे असल जे बंदे उन्होंने भी नाल लै लेना चाहिए। तो सुनाओ ठीक ठाक हो जी? तो खूब मेहनत मुहनत माशाला अगली तैयारी तुरियाँ हो रही सारियाँ, अज फिर सानू जौनसर कबूतर दिखा रहे हो फैसलाबाद वाले जी? जी ठीक हो गया जी। अली भाई भी साढ़े नाल ने जी, खलीफे ने जी, उन्होंने कहाँ जी? अस्सलाम वालेकुम जी। अली भाई की हाल है? ठीक हो सर? तुम भी असं अपने शौक च या अपने जो अस करते पे उस वेलकम कहने जी, तो भी पहला तो मुलाकात हुई है माशाल्लाह, लेकिन चलो इस तरह नाल चलता रहेगा। तो हाल चाल है? शुक्र शौक के फिर नवी नवी चीज़ आए सू दिखाओगे इंशाल्लाह। चलो जी ताे उस्ताद न फिर गपशप करिए नाल जी। हाँ जी शुरू। लो जी मेरे नाल कुछ बड़े बड़े लोग फैसलाबाद के नाल शामिल होए ने जी, उन्हों का भी मैं नाल नाल थोड़ा थोड़ा जिक्र कर लवा जी। आदम बलाल जी साडा कसूर तो जी, मियाँ माजो साहब के शागिर्दां में शुमार होंदे ने जी। सलाम जी साडे जिहड़े साडे नाल शामिल होए है। यकीनन जी ओह मैं शाम जी साडे जिलो कि सानू देख रहे ने, सानू सुन रहे ने। हां जी असीं इस काबिल ते नहीं, मगर ओह साडे नाल मुहब्बत कर रहे ने, साडे कबूतर वाल भाई ने। इदां ही जी दूर दूर बैठे भी ਸਾਡੇ ਨਾਲ ਮੁਹੱਬਤ ਕਰ ਰਹੇ ਨੇ ਸਾਡੇ। ਲਓ ਜੀ ਸ਼ੌਕ ਨਾ ਵੀ ਹੋਰ ਸਾਡੇ ਨਾਲ। ਬਿਲਕੁਲ ਜੀ। ਲਓ ਜੀ ਇੱਕ ਫੈਸਲਾਬਾਦ ਦੀ ਹੋਰ ਬਹੁਤ ਵੱਡੀ ਤੇ ਮਾਸ਼ਾਅੱਲਾ ਪਿਆਰੀ ਪਰਸਨੈਲਿਟੀ ਸ਼ਾਹਦ ਬਾਈ ਕਵੇਤ ਸ਼ਾਹਦ ਕਵੇਤੀਆ ਕਵੇਤ ਮੈਰਿਜ ਹਾਲ ਵਾਲੇ ਜੀ। ਜੀ ਸ਼ਾਹਦ ਬਾਈ ਤੁਹਾਨੂੰ ਸਲਾਮ ਪੇਸ਼ ਕੀਤਾ ਜਾ ਰਿਹਾ ਦੋਸਤਾਂ ਨੂੰ ਜੀ। ਮੇਰੇ ਬਹੁਤ ਪਿਆਰੇ ਦੋਸਤ ਆ ਜੀ ਜੀ। ਅੱਛਾ ਹਾਂ ਆਪਣੇ ਹਾਂ ਮੁਲਾਕਾਤ ਆਪਣੀ ਹੋਈ ਹੋਈ ਹੈ ਜੀ। ਸ਼ਾਹਦ ਭਾਈ ਬਹੁਤ ਮੁਹੱਬਤ ਕਰਦੇ ਆ ਜੀ, ਹਮੇਸ਼ਾ ਨਾਲ ਰਹਿੰਦੇ ਆ ਜੀ, ਅਤੇ ਅੱਜ ਕਾਫੀ ਦਿਨਾਂ ਬਾਅਦ ਇਹਨਾਂ ਦਾ ਚੇਹਰਾ ਮੁਬਾਰਕ ਅਤੇ ਉਹਨਾਂ ਦਾ ਸਲਾਮ ਵੀ ਜਨਾਬ। ਵਾਲੇਕੁਮ ਸਲਾਮ ਸ਼ਾਹਦ ਭਾਈ, ਬਹੁਤ ਸ਼ੁਕਰੀਆ ਜੀ। ਜੀ ਮੁਹੰਮਦ ਬਦਾਲ ਜਨਾਬ ਤੁਹਾਡਾ ਵੈਲਕਮ ਕਰਦੇ ਹਾਂ ਜਨਾਬ, ਬਹੁਤ ਸ਼ੁਕਰੀਆ ਤੁਹਾਡਾ ਜੀ। ਜਿਹੜੇ ਜਿਹੜੇ ਦੋਸਤ ਨਾਲ ਨੇ ਜੀ, ਸਿਲਸਿਲਾ ਚੱਲਦਾ ਰਹੇਗਾ ਜੀ ਅੱਛੇ ਨਾਲ ਜੀ। ਅੱਛਾ ਜੀ ਜੀ ਮੀਆਂ ਸਾਹਿਬ, ਮੈਂ ਜ਼ਿਕਰ ਇਹ ਕਰਦਾ ਪਿਆ ਸੀ ਕਿ ਤੁਹਾਨੂੰ ਇਹ ਸ਼ੌਕ ਫਿਰ ਕੀ ਪਾ ਦਿੱਤਾ? ਇਹ ਕੀ ਸ਼ੌਕ ਪਾ ਦਿੱਤਾ? ਸ਼ੌਕ ਕਬੂਤਰ ਇੱਕ ਦਵੇਸ਼ੀ ਸ਼ੌਕ ਆ। ਹਾਂਜੀ। ਔਰ ਬੰਦਾ ਆਪਣੇ ਕਬੂਤਰਾਂ 'ਚ ਜ਼ਰਾ ਮਸਰੂਫ ਰਹਿੰਦਾ ਵਾ ਜਦੋਂ ਵਕਤ ਮਿਲਦਾ ਵਾ, ਯਾਨੀ ਕਿ ਕੰਮ ਕਾਰ ਤੋਂ ਜਦੋਂ ਤੁਸੀਂ ਫਾਰਗ ਹੁੰਦੇ ਹੋ ਤੇ ਇਹਨਾਂ ਤੋਂ ਆਣ ਕੇ ਇੰਜੋਏ ਕਰਦੇ, ਇਹਨਾਂ ਤੋਂ ਆਣ ਕੇ ਇੰਜੋਏ ਕਰੀਦਾ, ਇਹਨਾਂ ਨਾਲ ਦਿਲ ਲੱਗਾ ਸਾਡਾ, ਜਿਹਦਾ ਬੰਦਾ ਆਪਣੇ ਬੱਚਿਆਂ ਨੂੰ ਦੇਖਦਾ ਇੱਦਾਂ ਇਹਨਾਂ ਨੂੰ ਦੇਖਦਾ ਵਾ। ਵਾਹ ਜੀ ਵਾਹ, ਕੀ ਬਾਤ! ਮੁਹੱਬਤ ਹੈ ਇਹਨਾਂ ਨਾਲ, ਆਦਮੀ ਘੰਟਾ ਘੰਟਾ ਵੀ ਦੇਖਦਾ ਰਹਿੰਦਾ ਮਗਰ ਦਿਲ ਨੂੰ ਸਕੂਨ ਨਹੀਂ ਮਿਲਦਾ, ਇੰਨੀ ਮੁਹੱਬਤ ਹੋ ਜਾਂਦੀ ਹੈ ਇਹਨਾਂ ਨਾਲ। ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਮੀਆਂ ਸਾਹਿਬ, ਇਹ ਨਾ ਮੈਂ ਤੁਹਾਨੂੰ ਇੱਕ ਤੁਹਾਡੀ ਗੱਲ ਕਰਦਾ ਕਿ ਇਹ ਐਸਾ ਸ਼ੌਕ ਹੈ ਕਿ ਤੁਸੀਂ ਜਿੰਨੇ ਮਰਜ਼ੀ ਬੋਰ ਹੁੰਦੇ ਹੋਵੋ ਨਾ, ਇਹਨਾਂ ਕੋ ਆ ਕੇ ਬੈਠ ਜਾਓ ਤਾਂ ਤੁਸੀਂ ਕਦੀ ਥੱਕੋਗੇ ਨਹੀਂ। ਅਤੇ ਮੇਰੇ ਉਸਤਾਦ ਮੋਹਤਰਮ ਫੈਸਲਾਬਾਦ ਨਾਲ ਹੀ ਉਹਨਾਂ ਦਾ ਤਲਕ ਸੀਗਾ ਜੀ, ਬਹੁ ਹਸਨ ਸਾਹਿਬ ਚੌਂਕ ਡਾਕਰ ਫੈਸਲਾਬਾਦ ਵਾਲੇ, ਉਹ ਕਹਿੰਦੇ ਸੀ ਕਿ ਬੇਟੇ ਜਿਹਨਾਂ ਦੋਸਤਾਂ ਨੇ ਕਬੂਤਰ ਰੱਖੇ ਉਹਨਾਂ ਨੂੰ ਕਦੀ ਉਹਨਾਂ ਦਾ ਬੀਪੀ ਵਧੇਗਾ ਨਹੀਂ ਜੀ, ਉਹ ਕਹਿੰਦੇ ਸੀ ਇਹ ਕੰਟਰੋਲ ਕਰਨ ਦਾ ਇੱਕ ਜ਼ਰੀਆ ਜੀ। ਅੱਛਾ ਜੀ, ਅਤੇ ਇਹ ਸਿਲਸਿਲਾ ਤੁਸੀਂ ਕਿਰੋਂ ਦਾ ਸ਼ੁਰੂ ਕੀਤਾ ਜੀ ਕਬੂਤਰਾਂ ਦਾ ਜੀ? ਸਾਨੂੰ ਤਕਰੀਬਨ 2 ਸਾਲ ਹੋ ਗਏ ਆ ਜੀ। ਅੱਛਾ, ਜਦੋਂ ਮੈਂ ਤੁਹਾਡੇ ਕੋਲ ਤੁਹਾਡੀ ਰਸਮ ਜਦੋਂ ਤੈਅ ਹੋਈ ਸੀਗੀ, ਉਸ ਤੋਂ ਪਹਿਲਾਂ ਵੀ ਤੁਸੀਂ ਸ਼ੌਕ ਕਰਦੇ ਪਏ ਸੀ? ਉਸ ਤੋਂ ਪਹਿਲੇ ਐਵੇਂ 3-4 ਮਾਹ ਪਹਿਲੇ ਅਤੇ 6 ਮਾਹ ਪਹਿਲੇ ਸ਼ੁਰੂ ਕੀਤਾ ਜੀ ਸ਼ੌਕ। ਅੱਛਾ ਠੀਕ ਆ, ਯਾਨੀ ਕਿ ਪ੍ਰੋਪਰ ਐਡਾ ਨਹੀਂ ਸੀ? ਹੈ ਪ੍ਰੋਪਰ ਐਡਾ ਨਹੀਂ ਸੀ ਪਹਿਲੇ, ਬਚਪਨ ਹੁਣ ਜਿਹੜਾ ਉਡਾਨ ਦੇ ਹਵਾਲੇ ਨਾਲ ਸ਼ੌਕ ਕਰ ਰਹੇ ਸੀਗੇ ਜੀ, ਜੋੜੇ ਵਗੈਰਾ ਪਹਿਲੇ ਹੀ ਰੱਖੇ ਸੀਗੇ ਥੋੜ੍ਹੇ ਬਹੁਤ। ਅੱਛਾ, ਇਹ ਸ਼ੇਖ ਸਾਹਿਬ ਬੜੇ ਬੜੇ ਮਹਿਮਾਨ ਅਤੇ ਦੋਸਤ ਅਤੇ ਆਲਾ ਕੁਆਲਿਟੀ ਦੇ ਮਾਲਕ ਇਨਸਾਨ ਨੇ, ਉਹਨਾਂ ਦੀ ਸ਼ਾਗਿਰਦੀ ਤੁਸੀਂ ਇਖਤਿਆਰ ਕੀਤੀ ਹੈ, ਉਹਨਾਂ ਕੋਲ ਖਿਲਾਫਤ ਲਈ, ਅਤੇ ਉਹਨਾਂ ਦੇ ਮੁਤਲਕ ਕੋਈ ਥੋੜ੍ਹੀ ਗੁਫਤਗੂ ਕਰੋ ਨਾ, ਸ਼ੇਖ ਸਾਹਿਬ ਦੇ ਮੁਤਲਕ ਕੀ ਕਹਿੰਦੇ? ਸ਼ੇਖ ਸਾਹਿਬ ਇੱਕ ਬਹੁਤ ਅੱਛੇ ਬੰਦੇ ਆ, ਸਾਡੇ ਉਸਤਾਦ ਵੀ ਨੇ, ਸਾਡੇ ਬੜੇ ਭਾਈ ਵੀ ਆ। ਹਾਂਜੀ। ਔਰ ਬਹੁਤ ਨਾਈਸ ਆਦਮੀ ਆ, ਸਾਰੇ ਨਾਲ ਵੱਡੀ ਗੱਲ ਉਹ ਕਬੂਤਰਾਂ ਦੇ ਬਾਰੇ 'ਚ ਬਹੁਤ ਅੱਛੇ ਉਡਾਣ ਵਾਲੇ ਖਿਡਾਰੀ ਨੇ। ਹਾਂਜੀ। ਪਸੰਦ ਕੀਤਾ ਜਾਂਦਾ ਵਾ। ਹਾਂਜੀ, ਅੱਛੀ ਪ੍ਰੋਗਰੈਸ ਹੀ ਹਮੇਸ਼ਾ ਉਹਨਾਂ ਦਾ, ਉਹਨਾਂ ਦਾ ਨਾਮ ਆ, ਅੱਛਾ ਤਲਕ ਆ, ਔਰ ਜਿੰਨੇ ਵੀ ਲੋਕ ਉਹਨਾਂ ਨੂੰ ਅੱਛੇ ਜਾਣਦੇ ਨੇ, ਸ਼ੇਖ ਸਾਹਿਬ ਸਾਡੇ ਵਾਸਤੇ ਬਹੁਤ ਅੱਛੇ ਨੇ, ਬੜੇ ਅੱਛੇ ਸਾਡੇ ਉਸਤਾਦ ਨੇ, ਸਾਰੇ ਨਾਲ ਸ਼ੌਕ ਦੇ ਨਾਲ ਨਾਲ ਆਪਣੇ ਕਾਰੋਬਾਰ ਨੂੰ ਵੀ ਤਵੱਜੋ ਦੇ ਰਹੇ ਨੇ, ਆਪਣੇ ਕਾਰੋਬਾਰ ਨੂੰ ਦੇਖ ਰਹੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਹਾਂਜੀ, ਇਸੇ ਤਰ੍ਹਾਂ ਕੰਮ ਵੀ ਕਰਦੇ ਨੇ, ਸ਼ੌਕ ਵੀ ਕਰ ਰਹੇ ਨੇ, ਸ਼ੌਕ ਵੀ ਕਰ ਰਹੇ ਨੇ। ਅਸਲ 'ਚ ਬੰਦੇ ਨੂੰ ਦੁਨੀਆਂ 'ਚ ਸ਼ੌਕ ਵੀ ਕਰਨਾ ਚਾਹੀਦਾ ਮਗਰ ਕੰਮ ਵੀ ਕਰਨਾ ਚਾਹੀਦਾ, ਕੰਮ ਵੀ ਨਾਲ ਹੋਣਾ ਚਾਹੀਦਾ, ਕੰਮ ਵੀ ਹੋਣਾ ਚਾਹੀਦਾ, ਔਰ ਅੱਲਾ ਨੂੰ ਵੀ ਯਾਦ ਰੱਖਣਾ ਚਾਹੀਦਾ। ਬਿਲਕੁਲ, ਅੱਲਾ ਵੀ ਯਾਦ ਰੱਖੋ, ਆਪਣੀ ਜ਼ਿੰਦਗੀ ਵੀ ਅੱਛੀ ਬਣਾਓ, ਕਿਉਂਕਿ ਹਰ ਆਦਮੀ ਨੇ ਆਪਣੀ ਤਿਆਰੀ ਵੀ ਕਰਨੀ ਹੈ।
ਹਥਿਆਰੇ ਵੀ ਨਾਲ ਨਾਲ ਹੀ ਬਿਲਕੁਲ ਹਾਂਜੀ ਲਓ ਜੀ ਯੂਕੇ ਤੋਂ ਸਾਡੇ ਨਾਲ ਜੀ ਉਸਤਾਦ ਚੌਧਰੀ ਮੁਹੰਮਦ ਰਿਆਜ਼ ਸਾਹਿਬ ਹਾਂਜੀ ਚੌਧਰੀ ਰਿਆਜ਼ ਸਾਹਿਬ ਅਮਜਦ ਸਾਹਿਬ ਦੇ ਸ਼ਿਗਰਦ ਨੇ ਜੀ ਭਾਈ ਅਮਜਦ ਸਾਹਿਬ ਜਿਹੜੇ ਤੁਹਾਨੂੰ ਮਿਲ ਕੇ ਗਏ ਸਨ ਉਹਨਾਂ ਦੇ ਸ਼ਿਗਰਦ ਨੇ ਜੀ ਉਹਨਾਂ ਕੋਲ ਉਸਤਾਦੀ ਪਾਕ ਲਈ ਹੈ ਭਾਈ ਅਮਜਦ ਸਾਹਿਬ ਨੂੰ ਵੀ ਸਲਾਮ ਹੈ ਜੀ ਅਤੇ ਚੌਧਰੀ ਰਿਆਜ਼ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਜਨਾਬ ਸਾਨੂੰ ਵਾਚ ਕਰਦੇ ਪਏ ਹੋ ਜੀ ਜੀ ਆਈ ਲਵ ਯੂ ਟੂ ਜੀ ਸ਼ਾਹਦ ਭਾਈ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਮਾਸ਼ਾਅੱਲਾ ਲੱਗੇ ਹੋਏ ਜੀ ਅਤੇ ਇੱਧਰ ਮੇਰਾ ਕੁਝ ਦੋਸਤ ਹੋਰ ਨਾਲ ਰਲੇ ਆ ਜੀ ਥੋੜ੍ਹੇ ਜਿਹੇ ਬਿਲਾਲ ਸ਼ਾਹ ਲਾਹੌਰ ਤੋਂ ਆਏ ਨੇ ਜੀ ਇਹਨਾਂ ਕੋਲ ਬਹੁਤ ਅੱਛੇ ਟਾੜੀ ਕਬੂਤਰ ਨੇ ਜੀ ਇਹਨਾਂ ਕੋਲ ਹਾਂਜੀ ਅਤੇ ਬੜਾ ਅੱਛਾ ਜੋਬ ਕਰਦੇ ਅਮਜਦ ਮਹਿਮੂਦ ਸਾਹਿਬ ਵੀ ਸਾਡੇ ਨਾਲ ਆ ਗਏ ਨੇ ਜੀ ਅਮਜਦ ਭਾਈ ਅਸਲਾਮ ਵਾਲੇਕੁਮ ਕੀ ਹਾਲ ਚਾਲ ਹੈ ਜੀ ਭਾਈ ਸ਼ਫੀਕ ਸ਼ਾਹ ਤੁਸੀਂ ਮਿਲੇ ਹੋਵੋ ਸ਼ਾਹ ਸਾਹਿਬ ਦੇ ਨਾਲ ਜਦੋਂ ਤੁਸੀਂ ਆਇਆ ਸੀ ਨਾ ਆਪਾਂ ਬੈਠੇ ਸੀ ਅਤੇ ਉਰੋਂ ਇਹਨਾਂ ਨਾਲ ਮੁਲਾਕਾਤ ਹੋਈ ਸੀ ਤੁਹਾਨੂੰ ਯਾਦ ਹੋਣਾ ਮੇਰਾ ਖਿਆਲ ਅਤੇ ਕੀ ਹਾਲ ਚਾਲ ਤੁਹਾਡਾ ਠੀਕ ਹੋ ਜੀ ਯਾਸਰ ਅਸਲਮ ਸਾਹਿਬ ਫੈਸਲਾਬਾਦ ਤੋਂ ਜੀ ਭਾਈ ਖਾਲਸਾ ਸਾਹਿਬ ਦੇ ਸ਼ਗਿਰਦ ਨੇ ਜੀ ਜੀ ਮਾਸ਼ਾਅੱਲਾ ਫੈਸਲਾਬਾਦ ਦੀ ਸ਼ਾਨ ਨੇ ਜੀ ਇਸ ਟਾਈਮ ਫੈਸਲਾਬਾਦ ਹੀ ਸਾਡੇ ਨਾਲ ਜੁੜੇ ਹੋਏ ਨੇ ਜੀ ਵੈਲਕਮ ਅੱਛਾ ਮੀਆਂ ਸਾਹਿਬ ਮੀਆਂ ਕਮਰ ਸਾਹਿਬ ਆਫ ਲੈਲਪੁਰੀ ਜੀ ਅੱਜ ਗੱਲਾਂ ਵੀ ਚਲਾਵਾਂਗੇ ਨਾਲ ਨਾਲ ਹੀ ਲੇਕਿਨ ਤੁਹਾਡੇ ਕੋਲ ਫੈਸਲਾਬਾਦੀ ਪੁਰਾਣੇ ਬਰੀਡਰ ਕਬੂਤਰ ਜਿਹੜੇ ਖਾਸ ਤੌਰ 'ਤੇ ਜੌਂਸਰੇ ਉਹਨਾਂ ਦਾ ਬੜਾ ਜ਼ਿਕਰ ਹੁੰਦਾ ਤਰੀਖੀ ਹਵਾਲੇ ਨਾਲ ਵੀ ਕਿ ਫੈਸਲਾਬਾਦ ਦੇ ਜੌਂਸਰੇ ਕਬੂਤਰ ਬਹੁਤ ਅੱਛੇ ਆ ਅੱਜ ਸ਼ੌਕ ਕਰਵਾਓ ਸਾਨੂੰ ਇਨਸ਼ਾਅੱਲਾ ਸ਼ੌਕ ਵੀ ਕਰਵਾਵਾਂਗੇ ਉਹਨਾਂ ਦਾ ਅਤੇ ਜਿਹੜੇ ਉਹ ਕਬੂਤਰ ਜਿਹਨਾਂ ਦੀਆਂ ਪਰਵਾਜ਼ਾਂ ਐਸ ਜੇਟ ਤੁਸੀਂ ਉਡਾਏ ਨੇ ਜਿਹਨਾਂ ਦੀ ਬਹੁਤ ਅੱਛੀ ਰਹੀ ਹੋਵੇ ਉਹ ਸਾਨੂੰ ਕਬੂਤਰ ਦਿਖਾਓ ਕਿਉਂਕਿ ਦੋਸਤ ਜਿਹੜੇ ਨਾ ਉਹ ਕਹਿੰਦੇ ਨਾਲ ਨਾਲ ਸਾਨੂੰ ਕਬੂਤਰ ਵੀ ਦਿਖਾਓ ਨਾਲ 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 ਗੁਫਤਗੂ ਵੀ ਜਾਰੀ ਰੱਖੋ ਅਤੇ ਸਾਨੂੰ ਇੱਕ ਆਪਣਾ ਕੋਈ ਪਿਆਰੇ ਜਿਹੇ ਹੱਥਾਂ ਨਾਲ ਉਹ ਬੈਠ ਕੇ ਨਾਲ ਸ਼ੌਕ ਕਰਵਾਓ ਜੀ ਅਤੇ ਨਾਲੇ ਦੋਸਤਾਂ ਨਾਲ ਅਸੀਂ ਜੀ ਮੁਹੰਮਦ ਜ਼ਾਹ ਸਾਹਿਬ ਸਾਡੇ ਨਾਲ ਜੀ ਬਾਊ ਇਜਾਜ਼ ਬਿੰਦੀ ਦੇ ਜਨਾਬ ਛੋਟੇ ਭਰਾ ਅਤੇ ਜਨਾਬ ਉਸਤਾਦ ਮਹਿਰ ਤਾਰਕ ਸਜਾਦ ਦੇ ਜਨਾਬ ਸ਼ਗਿਰਦ ਜ਼ਾਹਰ ਸਾਹਿਬ ਸਾਡੇ ਨਾਲ ਨੇ ਜੀ ਇਸ ਵਕਤ ਜੀ ਜ਼ਾਹਰ ਭਾਈ ਕੀ ਹਾਲ ਚਾਲ ਤੁਹਾਡਾ ਠੀਕ ਹੋ ਜੀ ਜੀ ਮੀਆਂ ਜ਼ਾਹਰ ਸਾਹਿਬ ਤੁਹਾਨੂੰ ਜਨਾਬ ਸਾਡੇ ਵੱਲੋਂ ਬਹੁਤ ਬਹੁਤ ਸਲਾਮ ਆ ਜੀ ਸਾਨੂੰ ਤੁਸੀਂ ਵਾਚ ਕਰਦੇ ਪਏ ਹੋ ਤੁਹਾਡਾ ਬਹੁਤ ਸ਼ੁਕਰੀਆ ਜੀ ਕੀ ਹਾਲ ਚਾਲ ਆ ਬਾਊ ਜੀ ਠੀਕ ਨੇ ਮਾਸ਼ਾਅੱਲਾ ਜੀ ਜੀ ਸਾਬਰ ਹੁਸੈਨ ਵੀ ਸਾਡੇ ਨਾਲ ਆਏ ਜੀ ਤਜੰਮਲ ਸੈਨ ਸਾਡੇ ਨਾਲ ਯੂਕੇ ਤੋਂ ਨਾਲ ਰਹੇ ਨੇ ਜੀ ਵੈਲਕਮ ਕਰਦੇ ਹਾਂ ਤਜੰਮਲ ਭਾਈ ਕੀ ਹਾਲ ਹੈ ਠੀਕ ਹੋ ਜੀ ਜੀ ਤਜੰਮਲ ਭਾਈ ਮੈਨੇ ਆਪਸੇ ਪਹਿਲੇ ਕਹਾ ਤਾ ਕਿ ਅੱਜ ਫੈਸਲਾਬਾਦ ਮੇ ਮੁਝੇ ਹੋਣਾ ਹੈ ਜੀ ਔਰ ਇਹ ਦੋਸਤ ਜਿਨਕੇ ਪਾਸ ਅਭੀ ਮੈਂ ਮੌਜੂਦ ਹਾਂ ਜੀ ਉਨਸੇ ਅਭੀ ਮੈਂ ਆਪਕੋ ਸ਼ੌਕ ਕਰਵਾਉਣੇ ਲਗਾ ਹੂੰ ਕਬੂਤਰਾਂ ਕਾ ਜੀ ਜੀ ਤਜੰਮਲ ਭਾਈ ਜੀ ਬਹੁਤ ਅੱਛਾ ਸ਼ੌਕ ਕਰਤੇ ਹਾਂ ਜੀ ਉਧਰ ਯੂਕੇ ਮੇ ਹੋਤੇ ਹਾਂ ਜੀ ਇਹ ਵੀ ਔਰ ਬਹੁਤ ਅੱਛੇ ਸ਼ੌਕੀਨ ਆ ਜੀ ਮਾਸ਼ਾਅੱਲਾ ਇਹ ਤਾਂ ਸਾਰਾ ਯੂਕੇ ਅੱਜ ਮੇਰੇ ਸਾਥ ਹੈ ਜੀ ਮਾਸ਼ਾਅੱਲਾ ਜੀ ਲੈ ਜੀ ਮੈਂ ਸਟਾਰਟ ਕਰਾਤਾ ਅਲੀ ਭਾਈ ਲੈ ਕੇ ਆਇਆ ਯਾਤਰ ਕਰਵਾਏਗਾ ਜੀ ਅਲੀ ਕਰਵਾਏਗਾ ਜੀ ਅਲੀ ਭਾਈ ਜੀ ਅਲੀ ਭਾਈ ਆ ਜਾਏ ਜੀ ਅਲੀ ਭਾਈ ਇੱਧਰ ਹੀ ਬੈਠ ਜਾਏ ਮੈਂ ਉੱਥੇ ਕੁਰਸੀ ਕਿਆ ਹੋਏ ਕੋਈ ਨਹੀਂ ਉਹ ਮੈਨੂੰ ਜ਼ਰੂਰਤ ਜੀ ਜੀ ਅਲੀ ਭਾਈ ਇੱਕ ਤਾਂ ਦੱਸੋ ਪਹਿਲਾਂ ਕਿ ਇਹ ਕਬੂਤਰ ਜਿਹੜਾ ਇਹਦੀਆਂ ਪਰਵਾਦਾਂ ਤੁਹਾਡੇ ਕੋਲ ਕੈਸੀਆਂ ਸੀਗੀਆਂ ਜੀ ਪੱਠੇ ਦੀਆਂ ਮਾਸ਼ਾਅੱਲਾ ਸਾਡੇ ਕੋਲ ਜੀ ਜੇਟ 'ਚ 3:30-4 ਵਜੇ ਤੱਕ ਬੈਠਾ ਹੈ ਇਹ ਅੱਛਾ ਹੈ ਕਬੂਤਰ ਬੈਠੇ ਨੇ ਸਹੀ ਹੈ ਪਹਿਲੇ ਸਾਲ 'ਚ ਹਾਂ ਚੂੰਕਿ ਤੁਹਾਡੀ ਛੱਤ ਨਹੀਂ ਹੈ ਲਓ ਜੀ ਇਹਨਾਂ ਦੇ ਪਹਿਲਾਂ ਮੈਨੂੰ ਅੱਖਾਂ ਦਿਖਾਓ ਇਹਨਾਂ ਦੀਆਂ ਜੀ ਇਹ ਚੂੰਕਿ ਕਬੂਤਰ ਤਾਂ ਬਹੁਤ ਤੁਹਾਡਾ ਲਾਜਵਾਬ ਆ ਜੀ ਫੈਸਲਾਬਾਦ ਦੀ ਸ਼ਾਨ ਕਬੂਤਰ ਨੇ ਜੀ ਇਹਨੇ ਲਓ ਜੀ ਦੋਸਤੋ ਫੈਸਲਾਬਾਦ ਦੀ ਜਾਨ ਸ਼ਾਨ ਆਨ ਪਹਿਚਾਣ ਇਹ ਕਬੂਤਰ ਨੇ ਜੀ ਜਿਨ੍ਹਾਂ ਦੀ ਵਜ੍ਹਾ ਤੋਂ ਫੈਸਲਾਬਾਦ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਜੀ ਇਹ ਨਹੀਂ ਬਾਈ ਇੱਦਾਂ ਨਹੀਂ ਇੱਦਾਂ ਠੀਕ ਇਹਨਾਂ ਦੇ ਕੁੰਦੇ ਵੀ ਦਿਖਾਓ ਜੀ ਹਾਂਜੀ ਦਿਖਾਓ ਜੀ ਲਓ ਦੋਸਤੋ ਮੈਂ ਖੁਦ ਕੁਝ ਬਿਆਨ ਨਹੀਂ ਕਰਾਂਗਾ ਕਿਉਂਕਿ ਜਿਹੜੇ ਸ਼ੌਕੀਨ ਜਿਹੜੇ ਦੋਸਤ ਜਿਹੜੇ ਦੇਖਦੇ ਨੇ ਨਾ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਪਤਾ ਹੁੰਦਾ ਕਿ ਮੈਂ ਕੀ ਦਿਖਾ ਰਿਹਾ ਅਤੇ ਔਰ ਕੀ ਨੇ ਲਓ ਜੀ ਮੁਕੰਮਲ ਕੁੰਦਾ ਜੀ ਆੜਾ ਜੀ ਠੀਕ ਹੈ ਜੀ ਇਹ ਮੁਕੰਮਲ ਕੁੰਦਾ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ ਲਓ ਜੀ ਇਹ ਉਹਨਾਂ ਦਾ ਉੱਪਰੋਂ ਪ੍ਰੀਵਿਊ ਸਾਰਾ ਜੀ ਅਸਤਾ ਜੀ ਠੀਕ ਹੋ ਗਿਆ ਜੀ ਠੀਕ ਹੋ ਗਿਆ ਜੀ ਇਹਨਾਂ ਦਾ ਨਾ ਦਿਖਾਓ ਸਾਨੂੰ ਪੰਜੇ ਵੀ ਦਿਖਾਓ ਜੀ ਖਾਸ ਤੌਰ 'ਤੇ ਮੈਂ ਦੋਸਤਾਂ ਨੂੰ ਦਿਖਾਵਾਂਗਾ ਜੀ ਕਿ ਦੇਖੋ ਜੀ ਕੈਸੇ ਲਾਜਵਾਬ ਅਤੇ ਖੁਸ਼ਕ ਅਤੇ ਰੰਗੀਨ ਪੰਜੇ ਇਹਨਾਂ ਦੇ ਜੀ ਜਿਹਨਾਂ ਨੂੰ ਬੜਾ ਪਸੰਦ ਕੀਤਾ ਜਾਂਦਾ ਜੀ ਅਲੀ ਭਾਈ ਇਹਨੂੰ ਫੁੱਲ ਦਿਖਾਓ ਇੱਥੇ ਹਾਂ ਕਰਕੇ ਨਾ ਲਓ ਜੀ ਦੋਸਤੋ ਮੈਂ ਚਾਹੁੰਦਾ ਕਿ ਇਹ ਜਿਹੜਾ ਬਰਡ ਜਿਹੜਾ ਨਾ ਤੁਸੀਂ ਕੋਈ ਨਹੀਂ ਹਾਂ ਇਹਨੂੰ ਤੁਸੀਂ ਇੰਜੋਏ ਕਰੋ ਕਿਉਂਕਿ ਇਹ ਸ਼ਾਦੋ ਨਾਦਰ ਕਬੂਤਰ ਹੁਣ ਦੇਖਣ ਨੂੰ ਮਿਲਦੇ ਪਏ ਜੀ ਇੰਨੇ ਅੱਛੇ ਬਰਡ ਜਿਹੜੇ ਨਾ ਉਹ ਘੱਟ ਹੀ ਦੇਖਣ ਨੂੰ ਮਿਲਦੇ ਪਏ ਜੀ ਠੀਕ ਹੋ ਗਿਆ ਬਹੁਤ ਅੱਛਾ ਬਸ ਠੀਕ ਹੋ ਗਿਆ ਜੀ ਅੱਛਾ ਜੀ ਇਹਦੇ ਨਾਲ ਜੀ ਹਾਂ ਜੀ ਇਹਦੇ 'ਚ ਇੱਕ ਵਰਾਇਟੀ ਹੋਰ ਵੀ ਹੈ ਚਲੋ ਸ਼ਫੀਕ ਭਾਈ ਦਿਖਾਓ ਤੁਸੀਂ ਦਿਖਾ ਦਿਓ ਕੋਈ ਗੱਲ ਨਹੀਂ ਜੀ ਸ਼ਫੀਕ ਭਾਈ ਚੂੰਕਿ ਇਹਨਾਂ ਦੇ ਕਬੂਤਰਾਂ ਦਾ ਇੰਟਰਸਟ ਵੀ ਰੱਖਦੇ ਨੇ ਇਹਨਾਂ ਕੋਈ ਇਹ ਬਹੁਤ ਸਾਰੇ ਤਦਾਦ ਨਾਲ ਕਬੂਤਰ ਪਏ ਨੇ ਜੀ ਸ਼ਫੀਕ ਭਾਈ ਕੋਲ
लो जी जनाब ए चूहा मोती वाला कबूतर जी, मैं झूठ नहीं कहता दे शफीक भाई, जन्म गल है जी। लो जी ये तुहानू याद रहने वाला कबूतर होगा जी, ठीक है। देखो जी अखा जी, और यदी ए लो जी एक मैं तुहानू एक होर चीज़ दिखाना जी, आ लो जी दिखाओ जी, इन्हों के पंजे दिखाओ तो फिर इन्हें कुंदे भी देख दें जी। लो जी मुसलसल तुहानू थ्रू आउट इको तुहानू चीज़ नज़र आएगी जी, इको चीज़ नज़र तुहानू आएगी जी। इन्हां दे रंग देखो जी, तुसीं पंजां दे उपर पा लो, दो ना इकट्ठा कर लो, इकट्ठे कर लो रे, नहीं उपर अंगूठा कर लो ना उपर, नहीं ये उत्ते इदा कर, हाँ बस ठीक हो गया। लो जी दोस्तों ये जी फैसलाबाद दे जर्मन कबूतर जी, जिन्हां ने बहुत अच्छिया कारकर्दगियां दिखाईयां ने, हुण भी दिखा रहे ने, और बड़ा नाम पैदा किया गया जी फैसलाबाद के हवाले ना। दिखाओ जी उन्हों का कुंदा जी। लो जी तुहानू मज़ा आएगा जी, जे तुहानू मज़ा ना आया तो पैसे वापस जी। लो जी देखो जी माशाल्लाह क्या बात है जी, मोतियां वाले चूहे कबूतर जी फैसलाबाद की आन बान शान जी, और ये फैसलाबाद की पहचान बनने वाले कबूतर ने, जिन्हें लोग अज भी याद करते हैं पूरे पाकिस्तान च, और इन्हों तो बगैर मैं समझता कि कबूतरबाजी मुकम्मल नहीं होती, एक कबूतर शामिल होंगे ने बहुत सारे कबूतरों च। लो जी यहाँ पूरा व्यू देखो जी, यहाँ ए लो जी मैं थे, लो जी आ देखो जी, ठीक है जी, ए आ लो जी ठीक है जी, लो जी जबरदस्त जी। शफीक भाई, शफीक भाई ये भी पट्ठा सी जी, ए की रे जी है ते ये भी इन्हें जो ना जी, माशाल्लाह नस्ल तो एक ही है। लो जी ए जड़ा मैं तुम्हें ए बर्ड दिखा रहा जी, ये अपनी मिसाल आप होएगा जी, हाँ जी इतने ये अपनी मिसाल आप होएगा तो तुहानू इहदा मज़ा भी आएगा जी। ए लो जी मैं इहनू कोल कर लैना इत्थों जी, ठीक हो गया जी जी, हाँ जी पंजे तुसीं एक ही नज़र आएंगे तुहानू जी, क्योंकि नस्ल एक है ना, घर बार एक है सर, साड़ी सत्तर साल की मेहनत है जनाब साढ़े वड्डियां दी, हाँ जी हाँ जी, ये अहमियत नहीं ना फैसलाबाद का जिक्र अहमियत नहीं होंदा, ये इसलिए होंदा कि उन्होंने मेहनत कीतियां सी वड्डियां ने, तो असीं उन्हां दा फल खा रहे हैं जी, असीं प्यार कीता, हाँ फिर तुसीं भी माशाल्लाह उन्हां नूं ग्रो कर रहे हो जी जबरदस्त जी। दिखाओ जी इन्हां दा, इन्हां दा कुंदा बहुत लाजवाब है जी। लो जी दोस्तों तुहानू इहदा कबूतर दा कुंदा देख के तुहानू नशा हो जाएगा जी, क्यों नहीं उड़ते कबूतर जी, कहते जी उड़ते हैं जी, पर बच्चा है जरा जी, वो लोग तो कहते ना शाम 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 एवं नहीं पैंती, एवं नहीं पैंती, पर अलहमदुल्ला सा शाम तक भी। लो जनाब दो चीज़ा जो मैं दिखाना चाह रहा जी, वो मैं तुम दिखाना जी। लो जनाब एक तो इन्हों शाह पढ़ देख लो जी, ये आ लो जी, तो दूजा इन्हों का कागज़ देखो जी, लो जी एरा कागज़ देखो जी, तुम ये पर शाह देखो जी, बगल भी दिखाओ जी सारी तोड़, ए लो जी देख लो जी सर चढ़ा देख लो बगल का जी, ए वो कबूतर ने जी जिन्हें दे, देखो मैं गुस्साखी ना कर बैठा सदा गए कि दस से दस बार उड़न जिन्हों को कहें जी, ए कबूतर ने जी, और अगे भी चलते जी नसल दर नसल उड़ते माशाल्लाह इन्हों अगो सत पीढ़िया के बच्चे भी जरा ना सत पीढ़िया भी परवादा वा, क्या बात है क्या बात, मज़ा अकलां वा माशाल्लाह बहुत आना जी, बड़ा मज़ा आया, बड़ा मज़ा आया, बड़ा मज़ा आया जी माशाल्लाह, ठीक हो गया शुक्रिया। लो जी थोड़ा जहा छो रिलैक्स करो तो फिर थोड़ी गपशप करके फिर दोबारा दिखाने जी, शाकाहार कबूतर तो साढ़े को बहुत सारे पे ने जी, सारा असं आइटम इको दबा नहीं दिखा रही सारा कुछ, ठीक है ना जी, ये नाल गपशप भी होगी तो नाल कबूतर भी दिखावे जी। दोस्तों जाननी छड़नी हाले, वालेकुम असलाम, बहुत शुक्रिया तुहाडा चौधरी रियाज, बहुत शुक्रिया जनाब काका अली, वेलकम करते हैं जी अपने शौक च जी, वेलकम जनाब चमल भाई, फैसलाबाद का जो टूर शुरू है जी, इंशाल्लाह एक दो छत्तर हाले मैं होर जाना जी, मैं अगर भी जिक्र करके हट जी, मियाँ जहाज साहब बहू जहाज साहब के छोटे भाई मैं तार सजाज साहब के शिगिर्द साढ़े नाल हैं, यासर असल साहब वेलकम करते हैं जी, ताड़ा बहुत शुक्रिया जी, ताड़ा बहुत शुक्रिया भाई, ताड़ा बहुत शुक्रिया। देखो जी तुहाड़ी मुहब्बत ही है जी मैनू उड़ाई फिरती है जी, नवीर डार जी वेलकम करते हैं जी, विकास एन के जी वेलकम जी, जी दोस्तों मैं जी फैसलाबाद लाइव हाँ जी, इस वक्त जी उस्ताद शेख तारक
ਦੇ ਖਲੀਫਾ ਮੀਆਂ ਕਮਰ ਸਾਹਿਬ ਲਾਲਪੁਰੀ ਜਿਨ੍ਹਾਂ ਦਾ ਉਰਫ ਆਮ ਲੋਕ ਜਾਣਦੇ ਨੇ ਸ਼ਾਹਦ ਮਜੀਦ ਸਾਹਿਬ ਸ਼ੇਖ ਸਾਹਿਬ ਦੇ ਵੀ ਖਲੀਫਾ ਨੇ ਜੀ ਤੁਹਾਡੇ ਪੀਰ ਭਾਈ ਨੇ ਮਾਸ਼ਾਅੱਲਾ ਸ਼ਾਹਦ ਭਾਈ ਕਬਾੜੀਆ ਸ਼ਾਹਦ ਕਬਾੜੀਆ ਭਾਈ ਵੀ ਸਾਡੇ ਨਾਲ ਆਏ ਨੇ ਜੀ ਮੁਰਤਜ਼ਾ ਬੰਦ ਸਾਹਿਬ ਤੁਹਾਡੇ ਨਾਲ ਆਏ ਨੇ ਜੀ ਵੈਲਕਮ ਕਰਦੇ ਨਵੀ ਨਵੀਡਾ ਸਾਹਿਬ ਵੈਲਕਮ ਜੀ ਜੀ ਤਜਮਲ ਭਾਈ ਬਹੁਤ ਸ਼ੁਕਰੀਆ ਤੁਹਾਡੀ ਮੁਹੱਬਤ ਦਾ ਬਹੁਤ ਸ਼ੁਕਰੀਆ ਜੀ ਯੂਕੇ 'ਚ ਤੁਹਾਡੇ ਕੋਲ ਕਬੂਤਰ ਕਾਫੀ ਪਏ ਨੇ ਤਜਮਲ ਭਾਈ ਮੋਤੀਆਂ ਵਾਲੇ ਟਾਈਪ ਕਬੂਤਰ ਕਾਫੀ ਪਏ ਨੇ ਰਾਣਾ ਆਸਮ ਨਸੀਰ ਜੀ ਸਾਡਾ ਅਮਨ ਗੁੱਲ ਤੁਹਾਡੀ ਕਿਹੜੀ ਯੂਨੀਅਨ ਹੈ ਸ਼ਹੀਨ ਜੀ ਇਸ ਟਾਈਮ ਸ਼ਹੀਨ ਵੈਲਫੇਅਰ ਦੇ ਮਾਸ਼ਾਅੱਲਾ ਜੀ ਸਾਡੇ ਨਾਲ ਜੀ ਚੇਅਰਮੈਨ ਜੀ ਰਾਣਾ ਸਾਹਿਬ ਚੇਅਰਮੈਨ ਸਾਹਿਬ ਸਾਡੇ ਨਾਲ ਨੇ ਜੀ ਸਮੁੰਦਰੀ ਸ਼ਹਿਰ ਤੋਂ ਜੀ ਮੈਂ ਵੈਲਕਮ ਕਰਦਾ ਆਪਣੇ ਭਰਾ ਨੂੰ ਜੀ ਆਪਣੇ ਸ਼ੋਅ 'ਚ ਜੀ ਜੀ ਮੁਰਤਜ਼ਾ ਬੰਦ ਸਾਹਿਬ ਵੈਲਕਮ ਜੀ ਸ਼ਾਹਦ ਭਾਈ ਤੁਹਾਡਾ ਬਹੁਤ ਸ਼ੁਕਰੀਆ ਜੀ ਜੀ ਹਨੀਫ ਅਹਿਮਦ ਪੰਵਰ ਜੀ ਸਿੰਧ ਤੋਂ ਜੀ ਸ਼ਾਹਨਵਾਸ ਖਾਨ ਸਾਡੇ ਨਾਲ ਆਏ ਨੇ ਜੀ ਵੈਲਕਮ ਜੀ ਜੀ ਅਮਰ ਭੱਟ ਸਾਹਿਬ ਅਰਸ਼ਦ ਮਲਿਕ ਸਾਹਿਬ ਮੇਰਾ ਛੋਟਾ ਭਾਈ ਜਨਾਬ ਨਹੀਂ ਇਹ ਫੈਸਲਾਬਾਦ ਤੋਂ ਜੀ ਖਲੀਫਾ ਅਰਸ਼ਦ ਮਲਿਕ ਸਾਹਿਬ ਜੀ ਗੁਲਾਮਾਬਾਦ ਤੋਂ ਫੈਸਲਾਬਾਦ ਦੀਆਂ ਪੂਰੀਆਂ ਸ਼ਾਨਾਂ ਸਾਡੇ ਨਾਲ ਨੇ ਜੀ ਇਸ ਟਾਈਮ ਪੂਰਾ ਫੈਸਲਾਬਾਦ ਚੜਿਆ ਸਾਡੇ ਨਾਲ ਜੀ ਜੁੜੇ ਹੋਏ ਨੇ ਮਾਸ਼ਾਅੱਲਾ ਜੀ ਦੋਸਤੋ ਸ਼ੌਂਕ ਵੀ ਫੈਸਲਾਬਾਦ ਦਾ ਹਾਂਜੀ ਸ਼ੌਂਕ ਵੀ ਫੈਸਲਾਬਾਦ ਦਾ ਅਤੇ ਗੱਲਾਂ ਵੀ ਫੈਸਲਾਬਾਦ ਦੀਆਂ ਅੱਜ ਜ਼ੋਰੋ ਸ਼ੋਰ ਨਾ ਹੋਣਗੀਆਂ ਕਬੂਤਰਬਾਜ਼ੀ ਵੀ ਹਾਂਜੀ ਹਾਂ ਜੀ ਬਿਲਕੁਲ ਅਸੀਂ ਸਾਡੇ ਨਾਲ ਨੇ ਜੀ ਜੀ ਮਜੀਦ ਭਾਈ ਤੁਹਾਡਾ ਬਹੁਤ ਸ਼ੁਕਰੀਆ ਜੀ ਜੀ ਜਨਾਬ ਹੁਣ ਜੀ ਫਿਰ ਅਸੀਂ ਫਿਰ ਦੁਬਾਰਾ ਆਪਣੀ ਗੱਲਾਂ ਲਾਉਂਦੇ ਹਾਂ ਜੀ ਫਿਰ ਦੁਬਾਰਾ ਜੀ ਮੀਆਂ ਕਾਮਾ ਸਾਹਿਬ ਅੱਲਾ ਅੱਲਾ ਵੀ ਕਾਰੋਬਾਰ ਵੀ ਕਬੂਤਰ ਪਰਵੀ ਵੀ ਨਾਲ ਜੀ ਸ਼ੇਖ ਸਾਹਿਬ ਵੱਲ ਕਿਹੜੀ ਸ਼ਾਇਦ ਤੁਹਾਨੂੰ ਖਿੱਚ ਕੇ ਲੈ ਕੇ ਗਈ ਜਿਹੜੀ ਨਾ ਸ਼ੇਖ ਸਾਹਿਬ ਦਾ ਤੁਸੀਂ ਖਿਲਾਫਤ ਉਹਨਾਂ ਕੋਲ ਲਈ ਫਿਰ ਸ਼ੇਖ ਸਾਹਿਬ ਖੁਦ ਬੜੇ ਨਾਈਸ ਆਦਮੀ ਉਹਨਾਂ ਦੇ ਅਖਲਾਕ ਬਹੁਤ ਅੱਛੇ ਨੇ ਬੁਲਾਉਣ ਦਾ ਛੋਟੇ ਨੂੰ ਤਰੀਕਾ ਬਹੁਤ ਅੱਛਾ ਵਾ ਔਰ ਸਾਰਿਆਂ ਨਾਲ ਮੁਹੱਬਤ ਨਾਲ ਮਿਲਦੇ ਆ ਔਰ ਬਹੁਤ ਅੱਛੇ ਨਾਈਸ ਆਦਮੀ ਜਿੰਨੀ ਤਰੀਫ ਕੀਤੀ ਜਾਵੇ ਉਨੀ ਘੱਟ ਆ ਉਹਨਾਂ ਦੀ ਔਰ ਸਾਡਾ ਬਹੁਤ ਖਿਆਲ ਕਰਦੇ ਨੇ ਖਿਆਲ ਰੱਖਦੇ ਨੇ ਹਾਂਜੀ ਸਾਨੂੰ ਵਾਰ ਵਾਰ ਆ ਕੇ ਮਿਲਦੇ ਆ ਔਰ ਸਾਨੂੰ ਰਹਿਨਮਾਈ ਕਰਦੇ ਨੇ ਸਾਡੇ ਨਾਲ ਅੱਛੀ ਤਰੀਕੇ ਨਾਲ ਬਿਲਕੁਲ ਰਹਿਨਮਾਈ ਕਰ ਰਹੇ ਆ ਔਰ ਸਾਨੂੰ ਉਡਾਨ ਕਬੂਤਰ ਦਾ ਵਜੂਦ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ ਕੀ ਬਾਤ ਕਬੂਤਰ ਇਨਸ਼ਾਅੱਲਾ ਸ਼ਾਮ ਤੱਕ ਪਹਿਲੋ ਵਜੂਦ ਬਣਾਉਣਾ ਦੱਸ ਰਹੇ ਨੇ ਕਬੂਤਰ ਦਾ ਵਜੂਦ ਇਸ ਮੁਤਾਬਕ ਬਣਾਇਆ ਜਾਵੇ ਹਾਂਜੀ ਤੇ ਫਿਰ ਇਨਸ਼ਾਅੱਲਾ ਅੱਗੇ ਉਹ ਸਾਨੂੰ ਜਦੋਂ ਕੋਈ ਕੱਪ ਵਗੈਰਾ ਹੁੰਦਾ ਵਾ ਹਾਂਜੀ ਸਾਡੀ ਰਹਿਬਰੀ ਬਹੁਤ ਅੱਛੀ ਤਰੀਕੇ ਨਾਲ ਕਰਦੇ ਨੇ ਸਾਡਾ ਖਿਆਲ ਰੱਖਦੇ ਨੇ ਮਾਸ਼ਾਅੱਲਾ ਜੀ ਮਾਸ਼ਾਅੱਲਾ ਸਾਡੇ ਵਾਸਤੇ ਬਹੁਤ ਨਾਈਸ ਆਦਮੀ ਯਾਨੀ ਕਿ ਤੁਹਾਡਾ ਦਿਲ ਖੁਸ਼ ਹੁੰਦਾ ਹੈ ਦਿਲ ਖੁਸ਼ ਹੁੰਦਾ ਵਾ ਉਹ ਸਾਡੇ ਬੜੇ ਲਓ ਜੀ ਲਓ ਜੀ ਤੁਹਾਨੂੰ ਜਿਹੜੇ ਦੇਖਣ ਵਾਲਿਆਂ 'ਚ ਨਾ ਦੇਖਣ ਵਾਲਿਆਂ 'ਚ ਫੈਸਲਾਬਾਦ ਦੇ ਪੁਰਾਣੇ ਲੋਕ ਜਿਹੜੇ ਸੀ ਨਾ ਉਸਤਾਦ ਜੀ ਆ ਤੁਹਾਡੇ ਨਾਲ ਆਇਆ ਜੀ ਲੇਕਿਨ ਜੀ ਉਸਤਾਦ ਮੁਹਤਰਮ ਅਸਲਾਮ ਅਲੈਕਮ ਜੀ ਦੋਸਤ ਵੀ ਤੁਹਾਨੂੰ ਸਲਾਮ ਕਰ ਰਿਹਾ ਜੀ ਭਾਈ ਨੂੰ ਜੀ ਇੱਕ ਜੀ ਜਿਹੜੇ ਨਾ ਜੀ ਅਸਦ ਮਹਿਮੂਦ ਸਾਹਿਬ ਜੀ ਉਹ ਵੈਸੇ ਬੇਸਿਕਲੀ 79 ਦੇ ਨੇ ਲੇਕਿਨ ਇੱਕ ਅਰਸਾ ਰਾਤ ਤੋਂ ਕਰਾਚੀ ਤਸ਼ੀਫ ਲੈ ਗਏ ਨੇ ਜੀ ਅਸਦ ਭਾਈ ਵੀ ਸਾਡੇ ਨਾਲ ਕਰਾਚੀ ਉਹ ਸਾਨੂੰ ਵਾਚ ਕਰਦੇ ਪਏ ਨੇ ਜੀ ਅਸਦ ਮਹਿਮੂਦ 79 ਵਾਲੇ ਵੈਲਕਮ ਕਰਦੇ ਹਾਂ ਜੀ ਆਪਣੇ ਸ਼ੋਅ ਮੈਂ ਆਪਕੋ ਜੀ ਅਸਦ ਭਾਈ ਕੈਸੇ ਹਾਂ ਜੀ ਔਰ ਮੇਰੇ ਸਾਕਬ ਭਾਈ ਜੀ 79 ਵਾਲੇ ਉਧਰ ਵੀ 79 ਵਾਲੇ ਲਿਖਦੇ ਹਾਂ ਜੀ ਉਨਕਾ ਕੈਸਾ ਹੈ ਜੀ ਠੀਕ ਹੈ ਜੀ ਉਸਤਾਦ ਯਹੀਆ ਤੁਹਾਨੂੰ ਜਨਾਬ ਠੋਕੇ ਸਲਾਮ ਆ ਜੀ ਤੁਹਾਨੂੰ ਜਨਾਬ ਪਿਆਰ ਭਰਿਆ ਸਲਾਮ ਸਭ ਦੋਸਤਾਂ ਵੱਲੋਂ ਵੀ ਅਤੇ ਮੇਰੇ ਵੱਲੋਂ ਜੀ ਮੀਆਂ ਮਹਿਮੂਦ ਸਾਹਿਬ ਵੀ ਸਾਡੇ ਨਾਲ ਆਏ ਨੇ ਜੀ ਵੈਲਕਮ ਕਰਦੇ ਹਾਂ ਆਸਮ ਰਫੀਕ ਸਾਹਿਬ ਤੁਹਾਡੇ ਨਾਲ ਆਏ ਨੇ ਇੱਕ ਸਿਲਸਿਲਾ ਸਾਡਾ ਚੱਲਿਆ ਫੈਸਲਾਬਾਦ ਅਤੇ ਗਰਦੋਨਵਾ ਪੂਰੀ ਦੁਨੀਆ ਤੋਂ ਸਾਨੂੰ ਦੋਸਤ ਇਸ ਟਾਈਮ ਵੇਖਦੇ ਪਏ ਨੇ ਸੈਦ ਮੁਹੰਮਦ ਜ਼ੁਲਕਰ ਨੈਣ ਜੀ ਵੈਲਕਮ ਕਰਦੇ ਆਪਣੇ ਸ਼ੋਅ ਜੀ ਅੱਛਾ ਜੀ ਆਪਣਾ ਮੀਆਂ ਕਮਰ ਸਾਹਿਬ ਇਹ ਫਿਰ ਸ਼ੌਂਕ ਤਾਂ ਤੁਹਾਨੂੰ ਫਿਰ ਪਾ ਲਿਆ ਸ਼ਫੀਕ ਨੇ ਕੁਝ ਖਰਾਬ ਕਰਤਾ ਤੁਹਾਨੂੰ ਕੁਝ ਤੁਸੀਂ ਫਿਰ ਉਸਤਾਦੀ ਲੈ ਲਈ ਇੱਕ ਅੱਛੇ ਮਜ਼ੀਦ ਅੱਛੇ ਬੰਦੇ ਦੀ ਅਤੇ ਨਾਲ ਮੋਹਰ ਲਵਾਈ ਤੁਸੀਂ ਕਿ ਮਤਲਬ ਸ਼ੇਖ ਸਾਹਿਬ ਸ਼ਰੀਫ ਆਦਮੀ ਹਾਂ ਅਸੀਂ ਵੀ ਸ਼ਰੀਫ ਹਾਂ ਅਤੇ ਨਾਲ ਕਬੂਤਰਬਾਦ ਵੀ ਹਾਂ ਠੀਕ ਹੈ ਨਾ ਜੀ ਠੀਕ ਹੈ ਨਾ ਤੁਹਾਡੇ ਕੋਲ ਮੋਹਰ ਲੱਗ ਗਈ ਹੁਣ ਜੀ ਚਲੋ ਜੀ ਅੱਛਾ ਹੁਣ ਫਿਰ ਇਹ 'ਚ ਤੁਸੀਂ ਜਿਹੜਾ ਸਿਲਸਿਲਾ ਚਲਾਇਆ ਹੋਇਆ ਇਹ 'ਚ ਤੁਸੀਂ ਇਸ ਸੀਜ਼ਨ ਦੇ 'ਚ ਜਾਂ ਪਿਛਲੇ ਜੇਠ ਦੇ ਵਿੱਚ ਉਹ 'ਚ ਤੁਹਾਡੀ ਕਾਰਕਰਦਗੀ ਕੈਸੀ ਰਹੀ ਹੈ ਤੁਸੀਂ ਦੋਸਤਾਂ ਜਿਹੜੇ ਕਬੂਤਰ ਜਿਹੜੇ ਉਡਾਏ ਨੇ ਫੈਸਲਾਬਾਦੀ ਜਿਹੜੇ ਖਾਸ ਤੌਰ 'ਤੇ ਜਾਂ ਦੂਜੇ ਕਬੂਤਰ ਵਿੱਚ ਨਾਲ ਸ਼ਾਮਿਲ ਕਰਦੇ ਉਹਨਾਂ 'ਚ
ਹਾਂ ਵਿੱਚ ਦੂਸਰੇ ਕਬੂਤਰ ਵੀ ਇੱਕ ਦੋ ਸ਼ਾਮਿਲ ਹੋ ਜਾਂਦੇ ਨਾਲ ਕੰਮ ਕਰਦੇ ਜ਼ਿਆਦਾ ਸਾਡੇ ਜੌਂਸਰੇ ਆ ਮੋਤੀਆਂ ਵਾਲੇ ਆ ਯਾਨੀ ਕਿ ਬੇਸਿਕਲੀ ਤੁਹਾਡੀ ਜਿਹੜੀ ਆਬਾਦੀ ਜਿਹੜੀ ਉਹ ਫੈਸਲਾਬਾਦੀ ਕਬੂਤਰਾਂ 'ਤੇ ਹੀ ਹੈ ਹਾਂਜੀ ਠੀਕ ਹੈ ਇਨਸ਼ਾਅੱਲਾ ਆਉਂਦੇ ਸਾਲ ਸਾਡੇ ਸਾਰੇ ਮੋਤੀਆਂ ਵਾਲੇ ਹੋਣਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਫੈਸਲਾਬਾਦ 'ਚ ਜ਼ਿਕਰ ਜਦੋਂ ਹੋਵੇ ਕਹਿਣਾ ਉੱਥੇ ਮੋਤੀਆਂ ਹੀ ਉੜਦੇ ਲਾਲਪੁਰੀ ਛੱਤਵਾ ਅਤੇ ਲਾਲਪੁਰ ਦੇ ਲਾਲਪੁਰੀ ਉੱਡਣ ਲਾਲਪੁਰ ਨਾਮ ਵੀ ਤਦ ਰੱਖਿਆ ਕਿ ਸਾਡੇ ਫੈਸਲਾਬਾਦ ਦੀ ਪੁਰਾਣੀ ਪਹਿਚਾਣ ਆ ਕਿਆ ਬਾਤ ਹੈ ਕਿਆ ਬਾਤ ਕਿਆ ਬਾਤ ਇਹਦੀ ਪਹਿਚਾਣ ਜ਼ਿੰਦਾ ਰਹੇ ਸਾਰੇ ਸ਼ਹਿਰਾਂ 'ਚ ਕਿਆ ਬਾਤ ਕਿਆ ਬਾਤ ਇਸ ਤੋਂ ਇਹਦਾ ਅਸੀਂ ਨਾਮ ਦੇ ਨਾਲ ਆਪਣੇ ਆ ਜੋੜਿਆ ਕਿਆ ਬਾਤ ਹੈ ਸੁਭਾਨ ਅੱਲਾ ਜੀ ਹਾਂਜੀ ਅੱਛਾ ਕਮਰ ਭਾਈ ਕਬੂਤਰਬਾਜ਼ੀ ਵੀ ਨਾਲ ਨਾਲ ਚੱਲਦੀ ਪਈ ਆ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ ਇਹ ਇਸ ਜਿਹੜਾ ਸੀਜ਼ਨ ਦੇ ਵਿੱਚ ਆ ਮੋਤੀਆਂ ਵਾਲਾ ਜਿਹੜਾ ਤੁਹਾਡਾ ਬਹੁਤ ਅੱਛਾ ਪੱਠਾ ਜਿਹੜਾ ਉੱਡਿਆ ਸੀ ਜੇਠ ਵਿੱਚ ਖਾਸ ਹੁੰਦੇ ਅਸੂ ਦੀ ਗੱਲ ਨਾ ਕਰਿਓ ਅਸੂ ਦੇ ਕਾਰੇ ਉੱਡਣਾ ਹੁੰਦਾ ਉਹ ਤਾਂ ਉੱਡ ਜਾਂਦੇ ਆ ਕਬੂਤਰ ਅਸੂ ਦੀ ਗੱਲ ਨਹੀਂ ਜੇਠ ਦੇ ਵਿੱਚ ਉਹਦੀ ਪਰਵਾਜ਼ ਕਿੰਨੀ ਕਿੰਨੀ ਅਤੇ ਨਾਲੇ ਉਹ ਮੈਨੂੰ ਦਿਖਾਵੋ ਉਹ ਬੱਚਾ ਜਿਹੜਾ ਉਹ ਬੱਚਾ ਲਿਆਉਂਦੇ ਆ ਹਾਂਜੀ ਪਰਵਾਜ਼ ਰਹੀ ਸਾਡੇ ਕੋਲ ਜੇਠ ਚਾਮ ਚਾਰ ਸਾਢੇ ਤਿੰਨ ਚਾਰ ਸਾਢੇ ਪੰਜ ਬੜਾ ਅੱਛੇ ਦਿਨ ਸੀ ਸਖਤ ਦਿਨ ਸੀ ਸਖਤ ਦਿਨ 'ਚ ਮਾਸ਼ਾਅੱਲਾ ਅਤੇ ਉਹ ਕਿੰਨੇ ਭਰਦਾ ਸੀ ਉਹ ਪੂਰਾ ਲੈਸ ਹੋਇਆ ਸੀ ਸੰਭਾਲਣਾ ਕਿੱਦਾਂ ਇਹਨਾਂ ਨੂੰ ਉਡਾਉਣਾ ਕਿੱਦਾਂ ਫਿਰ ਵੀ ਉਹ ਸਾਡਾ ਸਾਥ ਦਿੰਦੇ ਨੇ ਮਾਸ਼ਾਅੱਲਾ ਮਾਸ਼ਾਅੱਲਾ ਜੀ ਕਮਰ ਭਾਈ ਦੋਸਤ ਪੱਠਾ ਲੈਣ ਗਏ ਆ ਜੀ ਇਸ ਦੇ ਨਾਲ ਜੀ ਰਾਣਾ ਆਸਫ ਸਾਹਿਬ ਸਮੁੰਦਰੀ ਤੋਂ ਸਲਾਮ ਪੇਸ਼ ਕਰਦੇ ਪਏ ਸਾਰੇ ਦੋਸਤਾਂ ਨੂੰ ਅਤੇ ਜਨਾਬ ਫੈਸਲਾਬਾਦ ਦੇ ਇੱਕ ਹੋਰ ਚੁੰਦੇ ਅਤੇ ਅਜ਼ੀਮ ਪਲੇਅਰ ਜਨਾਬ ਚੁੰਦੇ ਮੈਂ ਲਵਤਾ ਕਹਿੰਦਾ ਹੁੰਦਾ ਕਿ ਯਾਨੀ ਕਿ ਬਹੁਤ ਅੱਛੇ ਸ਼ਾਨਦਾਰ ਪਲੇਅਰ ਜਿਹਨਾਂ ਸ਼ੁਮਾਰ ਹੁੰਦਾ ਇਹ ਚੂੰਕਿ ਫੈਸਲਾਬਾਦ ਦੀਆਂ ਜੁਗਦਾਂ ਅਤੇ ਫੈਸਲਾਬਾਦ ਦੀਆਂ ਗੁਫਤਗੂਆਂ ਸਟਾਈਲ ਇੱਕ ਅਲੱਗ ਹੁੰਦਾ ਜੀ ਯੂਸਫ ਖਾਨ ਦੁੰਬਰ ਅਸਗਰ ਖਾਨ ਦੁੰਬਰ ਦੇ ਛੋਟੇ ਵੀਰ ਮੀਆਂ ਹਸਨ ਰਸ਼ੀਦਪੁਰੀ ਦੇ ਖਲੀਫੇ ਉਹ ਵੀ ਸਾਡੇ ਨਾਲ ਆਏ ਨੇ ਜੀ ਅਸੀਂ ਜਨਾਬ ਦੁੰਬਰ ਸਾਹਿਬ ਨੂੰ ਵੈਲਕਮ ਕਰਦੇ ਹਾਂ ਆਪਣੇ ਸ਼ੌਕ ਜੀ ਰੈਲ ਖਾਨ ਵੀ ਸਾਡੇ ਨਾਲ ਆਏ ਨੇ ਰਫੀਕ ਗੁੱਜਰ ਸਾਹਿਬ ਵੈਲਕਮ ਜਨਾਬ ਵੈਲਕਮ ਲਓ ਜੀ ਜਨਾਬ ਇੱਕ ਸਿਲਸਿਲਾ ਜਿੱਥੋਂ ਟੁੱਟਿਆ ਸੀ ਦੁਬਾਰਾ ਫਿਰ ਅਸੀਂ ਉੱਥੇ ਸ਼ੁਰੂ ਕਰਦੇ ਹਾਂ ਜੀ ਠੀਕ ਹੈ ਜੀ ਅਤੇ ਲਓ ਜੀ ਸ਼ਫੀਕ ਭਾਈ ਇਹ ਤੁਸੀਂ ਫਿਰ ਆਰਟੀਸ਼ਨ ਕੀਤੀ ਮੇਲ ਪਾਏ ਹੈ ਮੇਲ ਪਾ ਕੇ ਤੁਸੀਂ ਫਿਰ ਇਹ ਬਣਾਇਆ ਜੀ ਕਿਹੜੇ ਮੇਲ ਪਾਏ ਨੇ ਜੀ ਸਖੀ ਸਾਹਿਬ ਦਾ ਕਰਾਸ ਦਿੱਤਾ ਜੀ ਸਖੀਆਂ ਵਾਲੇ ਕਬੂਤਰਾਂ ਦਾ ਵਿੱਚ ਮੇਲ ਪਾ ਕੇ ਆਪਣੇ ਮੋਤੀਆਂ ਵਾਲਿਆਂ 'ਚ ਹਾਂਜੀ ਲਓ ਦੋਸਤੋ ਇੱਕ ਨਵੀਂ ਵਰਾਇਟੀ ਉਹਨਾਂ ਨੇ ਬਣਾਈ ਹੈ ਜੀ ਕਿ ਜਿਨ੍ਹਾਂ ਦੀ ਪ੍ਰਵਾਦਾਂ ਬਹੁਤ ਅੱਛੀਆਂ ਰਹੀਆਂ ਸਖੀਆਂ ਵਾਲੇ ਕਬੂਤਰਾਂ ਨੂੰ ਸ਼ਾਮਿਲ ਕਰਕੇ ਆਪਣੇ ਮੋਤੀਆਂ ਵਾਲੇ ਕਬੂਤਰਾਂ 'ਚ ਅਤੇ ਫਿਰ ਆਹ ਅੱਖਾਂ ਉਹਨਾਂ ਦੀਆਂ ਤਿਆਰ ਹੋਈਆਂ ਨੇ ਜੀ ਅਤੇ ਇਹਨਾਂ ਦੇ ਦਿਖਾਓ ਹਾਂਜੀ ਮੈਂ ਕੁੰਦਾ ਦੇਖਾਂ ਇਹਨਾਂ ਦਾ ਜੀ ਕਿ ਕੈਸਾ ਬਣਿਆ ਇਹਨਾਂ ਦਾ ਕੁੰਦਾ ਜੀ ਲਓ ਦੋਸਤੋ ਦੇਖੋ ਜੀ ਕੁੰਦਾ ਇਹਨਾਂ ਦਾ ਕੈਸਾ ਬਣਿਆ ਜੀ ਇਹਨਾਂ ਦੇ ਪੰਜੇ ਪੁੰਜਾਂ ਦਾ ਰੰਗ ਚੇਂਜ ਹੋਇਆ ਜਾਂ ਕਿ ਉਦਾਂ ਰਿਹਾ ਜੀ ਲਓ ਜੀ ਕੁਝ ਹਾਂ ਕੋਈ ਕਲਰ 'ਚ ਥੋੜਾ ਫਰਕ ਆਇਆ ਥੋੜੇ ਲਾਈਟ ਹੋਏ ਥੋੜੇ ਜਿਹੇ ਉਹਨਾਂ ਨਾਲ ਉਹਨਾਂ ਦੇ ਗਹਿਰੇ ਸੀ ਮਾਸ਼ਾਅੱਲਾ ਇਹਨਾਂ ਦੇ ਥੋੜੇ ਥੋੜੇ ਸ਼ੁਕਰੀਆ ਬਹੁਤ ਆਲਾ ਮਾਸ਼ਾਅੱਲਾ ਲਓ ਜੀ ਦੋਸਤੋ ਇਹ ਆਰਟੀਸ਼ਨ ਕਰਨ ਤੋਂ ਬਾਅਦ ਇਸ ਕਬੂਤਰ ਦਾ ਜਿਹੜਾ ਨਾ ਇਹ ਰੰਗ ਰੂਪ ਬਣਿਆ ਜੀ ਠੀਕ ਆ ਦੇਖੋ ਆਪਣਾ ਅਸਲ ਕਲਰ ਤਾਂ ਨਹੀਂ ਛੱਡਦੇ ਜਿਹੜੇ ਜਾਨਵਰ ਲੇਕਿਨ ਵਿੱਚ ਇਹਨਾਂ ਦੀਆਂ ਅੱਖਾਂ ਥੋੜ੍ਹੀਆਂ ਚੇਂਜ ਹੋਈਆਂ ਨੇ ਪਰਵਾਦਾਂ ਇਹਨਾਂ ਦੀਆਂ ਬਹੁਤ ਵੱਧ ਗਈਆਂ ਨੇ ਕਿਉਂਕਿ ਜਾਨਵਰ ਹਾਲਤ 'ਚ ਫਿਰ ਉਹ ਥੋੜ੍ਹਾ ਜਿਹਾ ਕਮੀ ਆਉਂਦੀ ਹੈ ਲੇਕਿਨ ਇਸ ਦੇ ਬਾਵਜੂਦ ਵੀ ਅੱਛੀ ਪੋਜੀਸ਼ਨ ਜਿਹੜੀ ਹੈ ਕਬੂਤਰਾਂ ਦੀ ਬਹੁਤ ਸ਼ੁਕਰੀਆ ਜੀ ਵਾਪਸੀ ਫੈਸਲਾਬਾਦੀ ਕਬੂਤਰ ਨਹੀਂ ਬਣਾਉਣੀ ਸਹੀ ਹੈ ਜੀ ਲਓ ਜੀ ਫੈਸਲਾਬਾਦੀ ਕਬੂਤਰ ਹੀ ਵਾਪਸੀ ਦੇ ਬਾਦਸ਼ਾਹ ਜੀ ਇੱਦਾਂ ਜੀ ਦੋਨੋਂ ਭੈਣ ਭਰਾ ਜੀ ਮਾਸ਼ਾਅੱਲਾ ਅੱਛਾ ਇੱਕ ਨਾਲ ਇਹ ਵੀ ਬਣਾਇਆ ਜੀ ਉਹਨਾਂ 'ਚੋਂ ਹੈ ਜੀ ਇਹਦਾ ਥੋੜ੍ਹਾ ਚੇਂਜ ਆਇਆ ਹੈ ਨਾ ਜੀ ਇਹ ਕਬੂਤਰ ਸਖੀ ਵਾਲੇ ਪਏ ਜੀ ਲਓ ਜਨਾਬ ਇਹਦਾ ਵੀ ਤੁਹਾਨੂੰ ਮਜ਼ਾ ਆਇਆ ਜੀ ਭੈਣ ਭਰਾ ਵਾ ਜੀ ਦੋਨੋਂ ਇਹਨੂੰ ਬਚਾਦਾ ਖੱਪੇ ਪਾਇਆ ਗਿਆ ਵਾ ਕਿ ਰਾਤ ਰਹਿ ਜਾਂਦੀ ਹੈ ਮਸਲਾ ਪੜਕਾ ਦੇ ਕਾਫੀ ਰਾਤ ਤੇ ਮੈਸਰੀ ਡੱਕ ਦਿੱਤੇ ਬੱਲੇ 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 ਇਹਨੂੰ ਖੱਪੇ ਪਾ ਕੇ ਉਹ ਪੱਠੇ ਮੋਤੀਆਂ ਯਾਰ ਜੀ ਦਾ ਭਰਾ ਰਾਤ ਨਹੀਂ ਰਹਿ ਗਿਆ ਕੀ ਬਾਤ ਹੈ ਮਾਸ਼ਾਅੱਲਾ ਦਿਖਾਓ ਜੀ ਇਹਦਾ ਇਹਦਾ ਪਰ ਦਿਖਾਓ ਇਹਦੇ ਪੜ੍ਹ ਦਿਖਾਓ ਸ਼ਫੀਕ ਭਾਈ ਲਓ ਜੀ ਖੱਪੇ ਪਾਏ ਨੇ ਇਹਨਾਂ ਨੇ ਜਨਾਬ ਐਤਕੀ ਸੀਜ਼ਨ 'ਚ ਇਹ ਰਾਤ ਰਹਿ ਜਾਂਦੀ ਸੀ ਮਾਦੀ ਇਹਨਾਂ ਦੀ ਜਿਹੜੀ ਉੱਡਦੀ ਸੀ ਨਾ ਇਹ ਪੱਠੀ ਹੈ ਛੋਟੀ ਨਵੀਂ ਲੈਸ ਹੋਈ ਹੈ ਪੱਠੀ ਇਹਨਾਂ ਦੀ ਜੀ ਇਹ ਜਦੋਂ ਵੀ ਇਹਨਾਂ ਨੇ ਉਡਾਈ ਆ ਰਾਤ ਰਹਿ ਜਾਂਦੀ ਸੀ ਡਰਦੀ ਇਹਨਾਂ ਨੇ ਖੱਪੇ ਪਾ ਤੇ ਤਾਂ ਕਿ ਟਾਈਮ ਨਾਲ ਘਰ ਬੈਠ ਜਾਏ ਕਰੇ ਇੱਦਾਂ ਹੀ ਆ ਸ਼ਫੀਕ ਭਾਈ ਫਿਰ ਵੀ ਰਾਤ ਰਹਿ ਗਈ ਫਿਰ ਵੀ ਰਾਤ ਰਹਿ ਗਈ ਸੀ ਅੱਛਾ ਅੱਛਾ ਇੰਨੀਆਂ ਪ੍ਰਵਾਦਾਂ ਜ਼ਿਆਦਾ ਨਹੀਂ ਹੋ ਗਈਆਂ ਸਿਆਣ ਪਤਾ ਕਿਆ ਸੀ ਇਹਨਾਂ ਦੀਆਂ ਮਾਸ਼ਾਅੱਲਾ ਜੀ ਅਗਲੇ ਦਿਨ ਦੇਖੋ ਸਿਆਣਪਤੀ ਆ ਜੀ ਜਿਹੜਾ ਘਰ ਕਿਆ ਬਾਤ ਦਿਖਾਓ ਜੀ ਇਹਨਾਂ ਦੇ ਪੰਜੇ ਦਿਖਾਓ ਕੋਈ ਫਰਕ ਕੀ ਆਇਆ ਜੀ ਇਹਦੇ 'ਚ ਲਓ ਜੀ ਜਨਾਬ ਦੇਖੋ ਜੀ ਸ਼ੌਕ ਕਰੋ ਜਨਾਬ ਇਹਨਾਂ ਕਬੂਤਰਾਂ ਦਾ ਜੀ ਮੀਆਂ ਕੰਬਰ ਲਾਲਪੁਰੀ
उस्ताद शेख तारक ऑफ फैसलाबाद सीनियर नैब सदर साड़ी यूनियन के जी उन्होंने शिगर्द इस टाइम मैं लाइव हाँ उन्होंने कबूतर शौक भी करवा रहा जी। बेसिकली कबूतर जौनसले फैसलाबाद है जी, मोती वाले चूहे जौनसले जो भी कह लो तुम तो, लेकिन उन्होंने जी आल्ट्रेशन करके जरा अगह किया उन्होंने ए नाल दिखा रहे जी। जी जोड़ा जी क्या बात है जी, क्या बात है जी, बहुत शुक्रिया जी, बहुत शुक्रिया जी, वह भी दिखाओ जी। हाँ जी लो जी क्या बात है जी, अच्छा इदा इदा ही उड़ रहे हैं जी, माशाल्लाह जी। जी इमरान गुजर साढ़े ना जी समुद्री शहर तो साढ़े नाल आए ने जी, साढ़े मेरे कह लो मेरे ग्राही आए ने मेरे नाल जी, बाप दा भी शौक कराने सर तुम आओ वेरी गुड जी। तीन दिन असीं इहनां दा तीन दिन वाले नाम रखे जी, तीन दिन वाले, तीन दिन वाले, तीन दिन वाले का की मतलब होया जी? ये सारे बच्चा निकल गए सी इथों नीचे ही, अच्छा छत उपर देख लो अपनी, हाँ जी नीचे ही बच्चे निकले सी, तीन दिन रोल रोल के तीसरे दिन भी इथे नीचे ही आ गए बच्चे, घर आए सी अकलां दे बादशाह ने, बादशाह अकलां दे बादशाह ने फैसलाबादी कबूतर जी बहुत अच्छा है कबूतर अच्छे। लो जी इस तरह क्रेडिट जी शफीक भाई नू भी जाता जी, तो अपने हजरत साहब उन्होंने प्यारे दोस्तों से बल्कि कट्ठा शौक करते पे दोस्तों यार, हाँ जी सही है सही है, बहुत खूबसूरत बनया यार, बड़ा अकलमंद है जी, बड़े अकलमंद वाकई च, बहुत अकलमंद है। मैं बोतल नहीं पीनी भाई, तुम गिलास ना तोड़ो, छड़ो छब्बी नंबर लाजवाब परिवार के मालिक है जी, क्या बात है जबरदस्त, क्या बात है जी माशाल्लाह शुक्रिया। ये वालद आ गया ए जी दा बाप जी, माशाल्लाह जी क्या बात है जी, अच्छा जी ए जी इहनां दा वालद जी, ए बच्चियां दा बाप है जी, अच्छा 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 क्या बात है जी, जबरदस्त दिखाओ जी दी अख दा विशौक करवाओ जी, ते इहनां नाल जिहड़ी क्या बात है जी, मजा ए जनाब झूठ कोई नहीं तुहाडे के बाऊ जी वाले कबूतर जी, चूहे कबूतर जी, फ्रांसी पुंचाल, ये फैसलाबाद दे सारे कबूतर दा ये मतंजन है, दूजा कबूतर सब फैसलाबादी कबूतर ने, दिखाओ जी इन्हां दे वी क्या बात है, लो जी देखो जी सभी महफलों में चर्चे हमारे होंगे जी, फैसलाबाद तो बगैर कबूतर पर भी मैं नहीं कहता कि नहीं होंगी लेकिन ना मुकम्मल रहिंदी, लो जी देखो जी दोस्तों इहदा पंजा देखो जी, जिहड़े दोस्त पता नहीं पता बड़ा पसंद करदे ने कहिंदे आ कलर रह होना चाहिए जी, लो जी राणा हाँ जी छब्बी नंबर, छब्बी नंबर अच्छा जी, लो जी नंबर यही जनाब छब्बी नंबर जी, ठीक है जी लो ठीक होगा जी, ठीक होगा हाँ जी, मैं दिखा हाँ करीज आ रहा है पर झाड़े च नहीं ना कबूतर सारे, लेकिन पता लगता है फिर भी सारा कुछ जबरदस्त है माशाल्लाह, क्या बात है यहाँ, फुल व्यू दिखाओ जी, फुल व्यू दिखाओ माशाल्लाह, लो जी देखो जी यहाँ इस टाइम फुल व्यू जी, मोती वाले जो से फैसलाबाद की शान कबूतर जी, फैसलाबाद की पहचान, फैसलाबाद का जो जिक्र हूँ जौनसले का जिक्र लाजमी हूँ जी, बहुत शुक्रिया जी, लो जी फैसल गुगी आए ना जी झंग रोड तो साढ़े नाल जी, वेलकम करते हैं जी फैसल गुगी नू जी, जनाब तुहाडा बहुत शुक्रिया जी, फैसल गुगी भाई अच्छा जी, ये जी अपने लो दोस्तों जिस मर्जी का मैं तुम शौक करवा लगा ये देखने वाली जी, तुम्हें मजा आएगा जी, ना मजा आया तो पैसे वापस जी, हाँ अख दिखाओ पहला जी, लो जी देखो जनाब ये पैसे वापस जनाब मजा ना आवे, इंसान वर्गी अकल है सर इन्हां दी, जिदा किसी ने कहा कि इंसान का बच्चा घर भुल सकता, हाँ जी ये घर नहीं भुल दे, ये नहीं भुल दे, क्या बात है, इन्नी अकलमंद रात नहीं बाहर रहिंदे, क्या बात है जी, रात नहीं बाहर नहीं रहने वाले कबूतर, शाम पैंदी घर मुड़दे जी, अगर आसमान दे विच कोई खराबी पैदा हो गई ना उपर, हाँ वो तो फिर हो सकता है हो गया ते उतो इस तरह आंदे है ना, लो भाई दोस्तों देखो जी मोती वाले कबूतरों का शौक घर प्यारा सारे
घर बहुत चंगा लगता, घर ना बहुत मोहब्बत कर, बहुत प्यारा जी, उड़दे भी आ ते मोहब्बत भी करदे घर, बहुत लाजवाब कुंदा भी माशाल्लाह लगा इहनूं जी, क्या बात है, मजा आ गया। और बड़े अड़ियल इन्ने अड़ियल आ, दिशा पर भी देखो, लो जी देखो जी, तीन सरदार पर देखो इन्हां दे जी, जिद्दी और देखो इन्हां दी, मैं तुहानूं शेप दिखाना जी, परां दी खोलो जी थोड़ा जिहा, पर नूं सारे खोलो जिद्दां जहल पर खोलदे इदां खोलो। आ लो जी देखो जी इन्हां दा जी, इन्हां दा कागज़ देखो जी, लो जी देखो जी थले तुहानूं नज़र आएगा मेरा हाथ, ठीक है, बरीक कागज़, किन्ना बरीक कागज़ आ जी, साफ और लाजवाब। आखिरी कनी देखो जी, कटिंग देखो जी, यदि फिजीक बड़ी शानदार है जी, ज़बरदस्त है, ये लो जी यार फुल व्यू है जी, यार देखो दिखाने जी, दिखाने दिखाओ जी, यहाँ पंजाबी दिखाओ, ये लो जनाब, आ लो जी, क्या बात है माशाल्लाह, ये सात दो नंबर जी, दो नंबर, अच्छा जी, क्या बात है, बहुत शुक्रिया। लो जी कुछ दोस्त मेरे नाल आए जी, मेरे प्यारे प्यारे दोस्त मेरे नाल आए जी, जनाब जैन चौहान साहब साढ़े नाल आए ने, जिद्दी बॉय आए ने जी साढ़े नाल जी, कसूर तो जी, जी अदर न्याजी मदर न्याजी, दो बरादरान जी, जनाब पाकिस्तान बड़ा जाने पछाने करदार जी, साढ़े नाल आए ने जी, वेलकम करते हैं जी, रेर खान जी, जी की हाल है जी, मदर भाई ठीक हो, राधी हो जी, आसफ राणा साहब ठीक होगा जी, दुमड़ भाई अगे आ गया जी, साढ़े नाल फैसल गुगी जी, जैन चौहान साहब जी, फैसल गुगी भाई वालेकुम सलाम, ताड़ा बहुत शुक्रिया, तुसी जनाब पसंद करते हो जी, वसी बाबा लाहौरी जी वेलकम करते हैं जी, शेर जान जी वाकई शेर ने जी, शाह साहब ताड़े नाल आए ने जी, फैस समुंदरी समुंदरी तो जी आ जाओ जी, तो लो जी सिलसिला शुरू कर दें फिर जी, एक ही है जी, छब्बी नंबर की मां, अच्छा जरा वो पट्ठा देखा जी, लो जनाब छब्बी नंबर की मां में तुम दिखाने जी, फैसलाबाद के जौसे कबूतर तुम मुसलसल शौक करते पे साढ़े जी, तीन दिन वाला बच्चा जो नाम जी, हाँ जी हाँ जी, छब्बी नंबर वो मां, अच्छा अच्छा अच्छा, क्या बात है जी माशाल्लाह, क्या बात है, जबरदस्त जी, मुहम्मद आसम छाछी बहुत जी ठीक है, परविंद हौर जी चाची भाई, इन्हों का तलक जनाब है गए जे किधरों जी, जेल वाली साइड तो जी, जबरदस्त माशाल्लाह, उधर तो जेल वाली साइड से कबूतर टाइम ही पूरे ना होंगे, इन्हों रात दिते जी उसे दोस्तों बच्चे, बहुत जबरदस्त जी माशाल्लाह, झाड़े चने कबूतर दोस्तों, इस करके जरा थोड़ा जी जी, मदर बगल दे पलपोटो जी, मदर पलपोटो कैसी हैं जी, सिंध वाले ठीक हैं जी, बहुत अच्छी, क्या बात है, क्या बात है, लो जनाब थ्रू आउट तुहानू चीज़ एक ही नज़र आएगी, इन्हों के पंजे इन्हों के पर इन्ह अखा का थोड़ा फर्क आएगा जो वो करे ना, छब्बी नंबर है जी, जो इन आर्टिशल थोड़ी जी करे को मेल देने तो फिर वो नाल हो जाएगा जी, बहुत शुक्रिया। जुबैर अहमद जी, जी जुबैर अहमद साहब, जनाब मदर पलपोटो साहब अंदरूने सिंध तो, जनाब अंदरूने सिंध वालों जनाब जेदी मलिक का सलाम जी, चूँकि अंदरूनी सिंध मैं जाता रहता हूँ, मेरे बहुत सारे दोस्त उधर रहते हैं जी, जितने भी दोस्त मुझे देख रहे हैं अंदरूनी सिंध से या जो भी दोस्त हैं उन सबको जी मेरा सलाम है जी, जेदी मलिक जिन जिन के पास इधर से हो क्या मदर भाई मेरा सलाम कहिएगा सबको जी, आपका बहुत शुक्रिया जी, आप हमारे साथ आते हैं जी, जुबैर अहमद साहब जी, जी जुबैर दुबई से जी, जुबैर अहमद साहब दुबई से आए जी हमारे साथ जी, जुबैर भाई कैसे हैं जी, जुबैर भाई मैं आपको अपडेट करता चलूँ, चूँकि आप मेरे साथ अभी शामिल हुए हो, तो इस वक्त मैं फैसलाबाद में मियां कमर लालपुरी ऑफ फैसलाबाद, अब तो फैसलाबाद है लालपुरी तो नहीं है, उस्ताद शेख तार साहब के खलीफे हैं जी, उनकी छत से लाइव हूँ आपके साथ जी, और उनके फैसलाबाद के जौंसरे कबूतरों का मैं आपको शौक करवा रहा हूँ जी, ज़्यादा देर तो इन्होंने ये छत बनाया तो नहीं हुई, लेकिन ये कबूतर बहुत पुराने हैं इनके पास पड़े हुए, इन्होंने संभाले भाई यासर खान आया जी मेरे साथ जी, जी बहुत शुक्रिया जी, अहलियान दुबई को सलाम जी मेरी तरफ से जी, जी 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 शफीक भाई ये कौन सा है जी, अभी तो पार्टी शुरू हुई क्या बात है जी दोस्तों, मजा आएगा जी, तानू कबूतरी कबूतरी है जी, नारा जी तानू कबूतर दा मजा आएगा जी, इन्ना लाजवाब कबूतर है कि तानू देर तक याद रहेगा कबूतर, जड़े शौकीन ने उन्होंने पता क्या की है, आसम चाची भाई ताड़ा बहुत शुक्रिया, वेलकम कहने तुम अपने शौक, क्या बात है जी मज़ा आ गया, देखो जी दोस्तों मैं चाहना कि अनुवाज करो जी,
लो जी ताड़े वास्ते जी दोस्तां दे शौक वास्ते जी सुभान अल्लाह जी दिखाओ जी दे पंजे जी बहुत ही ज़बरदस्त बनाया जी माशाल्लाह से थ्रेडर क्या बात है जी ज़बरदस्त बहुत शुक्रिया जी जी लो जी यार फुल व्यू कबूतर दा जी 1164 कबूतर जी माशाल्लाह जी क्या बात है जी थसलाबाद जिंदाबाद जी ठीक है जी लो जी थोड़ा बहुत शुक्रिया जनाब मदर भाई तुसी साडे नाल आए हो जैन चौहान साहब थोड़ा बहुत शुक्रिया जी आसम चाची भाई थोड़ा बहुत शुक्रिया तुसी आप बहुत ग्रेट हो जी तुसी आप बहुत मुहब्बत करने वाले बंदे हो जी लो जनाब एक शौक का सिलसिला जारी हो सारी है तो देखो जी मजे लो जी अब चूंकि वादा किया कि फैसलाबाद के कबूतर जौंसर का तुम शौक करवाना जी मज़ा आ गया जी क्या बात है जबरदस्त वाह जी वाह क्या बात है जी क्या बात है जी माशाल्लाह बहुत अच्छा जी बहुत अच्छा जी हाँ जी पता जी अपना शवीक नूं मेरा शौक ही होंदा ज़्यादा लेकिन ज़्यादा नहीं होंदा एडा ये भी उन्हें पता थोड़ा जहा बस क्या पारा यार क्या बात है शवीक मज़ा आ गया यार बगल पूरी नहीं खुली जी ना जी आदे लो यार बिल्कुल नहीं खुली बगल क्या बात दोस्तों तुम यार साढ़े को ऐस कबूतर का पट्ठा क्या बात मज़ा आ गया पट्ठा जेठ भी रात रह गया जी क्या बात है जी फैसलाबाद चौंसे जनाब मेरे को घर बहुत उड़िया जी क्या बात है जी लो जी शवीक भाई मेरे नाल कुछ दोस्त आए ने तुहानू सलाम पेश कर रहे हैं जी मदर पलपोटो जनाब सिंध तो तेना तलक जी मेरे चूंकि उत्थे मैं बहुत ज़्यादा जाना और इन्हों की बहुत शुक्रिया जी उस्ताद बहु हसन वाले जी बिल्कुल जी ऐसे ही है जी फैसल गुगी भाई शफीक भाई ने पहले ही कहा कि फैसलाबाद वाले उस्तादा के कबूतर ये सारे शामिल है उन्हें हसन साहब का भी जिक्र खैर होया जी चूंकि वो साढ़े उस्ताद ने जी फिर तो होंगे ही है ना जी शाह इकबाल साहब सर थोड़ा अच्छा जी मेरे दोस्त नाम रोशन करने वास्ते ਅਸੀਂ ਉਹਨਾਂ ਦੇ ਕਬੂਤਰ ਸੰਭਾਲੇ ਆ ਜੀ ਠੀਕ ਹੈ ਅਸੀਂ ਆਪਣੀ ਸੱਤ ਦਾ ਨਾਮ ਹੀ ਇਸੇ ਵੇ ਤੇ ਲੈਲਪੁਰੀ ਰੱਖਿਆ ਜੀ ਠੀਕ ਹੈ ਇੱਥੇ ਲੈਲਪੁਰੀ ਹੀ ਕਬੂਤਰ ਉੱਡਣਗੇ ਇਨਸ਼ਾਅੱਲਾ ਲਓ ਜੀ ਸ਼ਾਹਦ ਬਾਈ ਨੇ ਸਾਨੂੰ ਕਮੈਂਟ ਕਰਦੇ ਆ ਕਿਹਾ ਕਿ ਜਿਹਦੀ ਬਾਈ ਥੋੜਾ ਆਸਤਾ ਬੋਲੋ ਚਲੋ ਸ਼ਾਹਦ ਬਾਈ ਚੁਕੇ ਮੇਰੀ ਨੇਚਰ ਹੈ ਮੈਂ ਤੇਜ਼ ਬੋਲਣ ਵਾਲਾ ਜੈਨੇਟਿਕਲੀ ਮੈਂ ਹੈ ਹੀ ਇਦਾਂ ਦਾ ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਥੋੜਾ ਸਲੋ ਹੋ ਜਾ ਨਾਰਾਜ਼ ਨਾ ਹੋਇਓ ਕਿਉਂਕਿ ਇਹ ਮੇਰੀ ਜਬਿਲਤ ਹੈ ਨੇਚਰ ਚੇਂਜ ਨਹੀਂ ਹੁੰਦੀ ਲੇਕਿਨ ਮੈਂ ਆਸਤਾ ਹੋ ਜਾਂਦਾ ਥੋੜ੍ਹਾ ਜਿਹਾ ਹੋਰ ਸੁਣਾਓ ਕੀ ਹਾਲ ਚਾਲ ਹੈ ਕਿੱਥੋਂ ਨੇ ਮੇਰਾ ਭਰਾ ਇਹ ਮੇਰਾ ਭਰਾ ਕਿੱਥੋਂ ਹੈ ਜੀ ਲਓ ਜੀ ਸਾਡੇ ਨਾਲ ਜੀ ਇਹ ਸਿਲਸਿਲਾ ਜਾਰੀ ਰਹੇਗਾ ਯਾਸਰ ਖਾਨ ਤੁਹਾਡਾ ਬਹੁਤ ਸ਼ੁਕਰੀਆ ਜਨਾਬ ਜੀ ਜਨਾਬ ਫੈਸਲਾਬਾਦ ਦੇ ਜਨਾਬ ਜੈਨਮਨ ਜੌਂਸਰੇ ਕਬੂਤਰਾਂ ਦਾ ਜ਼ੌਕ ਸ਼ੌਕ ਤੁਸੀਂ ਕਰਦੇ ਪਏ ਹੋ ਜੀ ਔਰ ਸਿਲਸਿਲਾ ਜਾਰੀ ਹੋ ਸਾਰੀ ਹੈ ਜੀ ਮੈਂ ਜਾਣਾ ਦੋਸਤਾਂ ਨੂੰ ਅੱਜ ਪੂਰਾ ਮਜ਼ਾ ਆਇਆ ਜੀ ਉਹ ਯਾਦ ਰੱਖਣ ਕਿ ਇੱਕ ਦਫਾ ਫੈਸਲਾਬਾਦ ਦੇ ਕੋਈ ਕਬੂਤਰ ਦੇਖੇ ਨੇ ਜੀ ਠੀਕ ਆ ਜੀ ਉਸਤਾਦ ਸ਼ੇਖ ਤਾਰਕ ਸਾਹਿਬ ਦੇ ਖਲੀਫਾ ਜਨਾਬ ਮੀਆਂ ਕਮਰ ਲਾਲਪੁਰੀ ਦੀ ਛੱਤ ਤੋਂ ਲਾਈਵ ਜੀ ਬਹੁਤ ਸ਼ੁਕਰੀਆ ਜੀ ਦਿਖਾਓ ਜਿਹਨਾਂ ਦਾ ਜੀ ਕਿਆ ਬਾਤ ਹੈ ਜੀ ਸਵਾਦ ਆ ਗਿਆ ਜੀ ਮਾਸ਼ਾਅੱਲਾ ਮੈਨੂੰ ਤਾਂ ਬੜਾ ਤੁਹਾਡਾ ਮਜ਼ਾ ਆ ਗਿਆ ਜੀ ਤੁਹਾਡੇ ਸ਼ੌਕ ਦਾ ਜੀ ਜ਼ਬਰਦਸਤ ਜੀ ਕਿਆ ਬਾਤ ਹੈ ਸ਼ੁਕਰੀਆ ਕਰੀਜ਼ ਨੇ ਇਸ ਟਾਈਮ ਮਜ਼ਾ ਨਹੀਂ ਆਏਗਾ ਨਾ ਲੇਕਿਨ ਬਹਰਹਾਲ ਜ਼ਾਹਰਾ ਪਰ ਤਾਂ ਉਹੀ ਲੱਗੇ ਹੋਣੇ ਨਾ ਸਾਰੇ ਨੌਵਾਂ ਦਸਵਾਂ ਬਾਰਾਂ ਜੀ ਐਸੇ ਹੀ ਹੈ ਬਹੁਤ ਸ਼ੌਕ ਸੀ ਉਹ ਕਬੂਤਰ ਗਿਆ ਸੀਗਾ ਸਾਰੇ ਹਰੇ ਸਾਰੇ ਜੀ ਜੀ ਮਦਰ ਬਾਈ ਹਾਂ ਫਿਦਾ ਬਾਈ ਮੇਰੇ ਬਹੁਤ ਅੱਛੇ ਦੋਸਤ ਹੈ ਮਾਸ਼ਾਅੱਲਾ ਔਰ ਮੁਝੇ ਸਭ ਤੋਂ ਜ਼ਿਆਦਾ ਅੱਛੇ ਲੱਗਤੇ ਹੈ ਨਾ ਉਹ ਫਿਦਾ ਬਾਈ ਹੈ ਜੀ ਮਾਸ਼ਾਅੱਲਾ ਫਿਦਾ ਉਬੜੋ ਬਾਈ ਕਿਆ ਬਾਤ ਹੈ ਉਨਕੀ ਬੜੇ ਹੀ ਨਫੀਸ ਬੜੇ ਸ਼ੌਕ ਵਾਲੇ ਇਨਸਾਨ ਹੈ ਜੀ ਬੜੀ ਮੁਹੱਬਤ ਵਾਲੇ ਬੰਦੇ ਹੈ ਜੀ ਮੁਝੇ ਉਨਕਾ ਪਤਾ ਹੈ ਜੀ ਜੀ ਮਦਰ ਬਾਈ ਕਿਆ ਬਾਤ ਹੈ ਜੀ ਯੇ ਆਪਕੇ ਪਾਸ ਕਾਫੀ ਪੜੇ ਹੋਏ ਹੈ ਫਿਦਾ ਬਾਈ ਕੇ ਪਾਸ ਵੀ ਯੇ ਥੇ ਖੈਰਪੁਰ ਮੇਂ ਯੇ ਕਬੂਤਰ ਥੇ ਬਹੁਤ ਅਭੀ ਵੀ ਕਾਫੀ ਲੋਗੋਂ ਕੇ ਪਾਸ ਪੜੇ ਹੋਏ ਹੈ ਜੀ ਜੀ ਐਸੇ ਹੀ ਹੈ ਫਿਦਾ ਆਪ ਠੀਕ ਕਹਿ ਰਹੇ ਹੋ ਆਪ ਠੀਕ ਜੀ ਰਾਣਾ ਮੁਬਸ਼ਰ ਜੀ ਸਾਡੇ ਨਾਲ ਆਏ ਨੇ ਜੀ ਫੈਸਲਾਬਾਦ ਤੋਂ ਜੀ ਭਾਈ ਸ਼ਫੀਕ ਰਾਣਾ ਮੁਬਸ਼ਰ ਸਾਹਿਬ ਸਾਡੇ ਨਾਲ ਆਏ ਨੇ ਜੀ ਹਾਂਜੀ ਰਾਣਾ ਸਾਹਿਬ ਦੀ ਗ੍ਰੇਡ ਨੇ ਜੀ ਮੈਂ ਰਾਤ ਦੇ 3 ਵਜੇ ਵੀ ਲਾਈਵ ਹੋਵਾਂ ਜੀ ਅਤੇ ਮੇਰਾ ਭਰਾ ਮੁਬਸ਼ਰ ਮੇਰੇ ਨਾਲ ਹੁੰਦਾ ਜੀ ਰਾਣਾ ਸਾਹਿਬ ਜਨਾਬ ਤੁਹਾਨੂੰ ਸਲਾਮ ਪੇਸ਼ ਹੋ ਰਿਹਾ ਜੀ ਦੋਵਾਂ ਘਰਾਂ 'ਚੋਂ ਜੀ ਜਨਾਬ ਜਿੱਦੀ ਵੱਲੋਂ ਵੀ ਅਤੇ ਇੱਧਰੋਂ ਵੀ ਜਨਾਬ ਤੁਹਾਡਾ ਬਹੁਤ ਸ਼ੁਕਰੀਆ ਜੀ
ਤੁਹਾਡਾ ਬਹੁਤ ਸ਼ੁਕਰੀਆ। ਰਾਣਾ ਸਾਹਿਬ ਕਿੰਨੇ ਦਫਾ ਦਾਵਤ ਦਿੱਤੀ ਹੈ ਪਰ ਇਹਦੇ ਕੋਲ ਟਾਈਮ ਨਹੀਂ ਨਿਕਲਦਾ ਲੱਗਦਾ। ਰਾਣਾ ਸਾਹਿਬ ਕੋ ਰਾਣਾ ਸਾਹਿਬ ਫਿਰ ਤੁਹਾਨੂੰ ਪਤਾ ਨਹੀਂ, ਸੱਚ ਨਾ ਸੱਟ ਲੱਗ ਗਈ ਸੀ ਰਾਣਾ ਸਾਹਿਬ ਦੇ, ਨਾ ਲੱਤ ਫੈਕਚਰ ਹੋ ਗਈ ਸੀ ਅਤੇ ਕਾਫੀ ਦੇਰ ਤੱਕ ਲੰਬੇ ਪੈ ਰਹੇ ਨੇ, ਇਸ ਕਰਕੇ ਨਾ ਫਿਰ ਬਾਹਰ ਨਹੀਂ ਨਿਕਲ ਸਕੇ। ਹਾਂਜੀ ਹਾਂਜੀ। ਲਓ ਜੀ ਦੋਸਤੋ, ਅਸੀਂ ਨਾ ਹੁਣ ਥੋੜ੍ਹਾ ਜਿਹਾ ਨਾ ਗੁਫਤਗੂ ਕਰਾਂਗੇ ਹਾਂ, ਅਤੇ ਉਸ ਤੋਂ ਬਾਅਦ ਅਸੀਂ ਵਾਈਂਡ ਅਪ ਕਰਾਂਗੇ। ਕੁਝ ਦੋਸਤ ਜਿਹੜੇ ਸਾਡੇ ਨਾਲ ਨੇ, ਅਸੀਂ ਉਹਨਾਂ ਦਾ ਜ਼ਿਕਰ ਖੈਰ ਕੀਤਾ ਜੀ। ਮੈਂ ਇੱਕ ਦਫਾ ਫਿਰ ਜਿੰਨੇ ਵੀ ਦੋਸਤ ਮੈਨੂੰ ਵਾਚ ਕਰਦੇ ਰਹੇ ਨੇ, ਜਿਹੜੇ ਦੋਸਤ ਨੇ ਫਰਮਾਇਸ਼ ਕੀਤੀ ਕਿ ਜਿਹਦੀ ਬਾਈ ਆਸਥਾ ਬੋਲੋ, ਮੈਂ ਜਨਾਬ ਆਸਥਾ ਬੋਲ ਕੇ ਉਹਨਾਂ ਨੂੰ ਸਲਾਮ ਪੇਸ਼ ਕਰਦਾ। ਚੂੰਕਿ ਜਬਿਲਤਨ ਤਾਂ ਮੈਂ ਤੇਜ਼ ਹੀ ਹਾਂ, ਜੂੰ ਪਦੈਸ਼ੀ ਮੇਰੀ ਆਦਤ ਹੀ ਇਹ ਹੈ ਕਿ ਮੈਂ ਤੇਜ਼ ਜਲਦੀ ਜਲਦੀ ਇਹ ਕੰਮ ਕਰਨੇ। ਅਤੇ ਅਸ ਬਾਈ ਜਦੋਂ ਮੈਂ ਛੋਟਾ ਸੀ ਨਾ, ਅਤੇ ਕੱਦ ਵੀ ਮੇਰਾ ਛੋਟਾ ਸੀ ਅਤੇ ਉੱਦਾਂ ਵੀ ਮੈਂ ਛੋਟਾ ਜਿਹਾ ਸੀਗਾ, ਅਤੇ ਜਿਹੜੇ ਸੀ ਨਾ ਦੌੜ, ਜਦੋਂ ਦੌੜ ਲੱਗਦੀ ਸੀਗੀ ਅਤੇ ਸਭ ਤੋਂ ਅੱਗੇ ਮੈਂ ਹੁੰਦਾ ਸੀ। ਅਤੇ ਉਹ ਜਿਹੜੇ ਸੀ ਨਾ ਮੇਰੇ ਉਸਤਾਦ ਫੌਜੀ ਸਾਹਿਬ, ਮਾਸਟਰ ਫੌਜੀ ਸਾਹਿਬ ਉਹਨਾਂ ਨੂੰ ਕਹਿੰਦੇ ਸੀ, ਉਹ ਕਹਿੰਦੇ ਸੀ ਇਹ ਬਿਜਲੀ ਹੈ, ਉਹਨਾਂ ਨੇ ਮੇਰਾ ਨਾਮ ਬਿਜਲੀ ਪਾਇਆ ਸੀ, ਜੇਦੀ ਬਿਜਲੀ। ਅਤੇ ਚੂੰਕਿ ਉਸ ਹਵਾਲੇ ਨਾਲ ਮੈਂ ਇਹ ਅਰਜ਼ ਕਰਦਾ ਪਿਆ ਕਿ ਨਾਰਾਜ਼ ਨਾ ਹੋਇਓ, ਅਤੇ ਮੈਂ ਇਨਸ਼ਾ ਅੱਲਾਹ ਤਾਲਾ ਕੋਸ਼ਿਸ਼ ਕਰਾਂਗਾ ਕਿ ਇਹਨੂੰ ਮੈਂ ਥੋੜ੍ਹਾ ਸਲੋਅ ਕਰਾਂ। ਠੀਕ ਹੈ ਜੀ, ਤੁਹਾਡਾ ਬਹੁਤ ਸ਼ੁਕਰੀਆ ਜੀ। ਜੀ ਸ਼ਵੀਕ ਭਾਈ ਤੁਹਾਡੇ ਅਤੇ ਆਪਣਾ ਕਮਰ ਭਾਈ ਤੁਹਾਡੇ, ਜਨਾਬ ਮੈਂ ਕਬੂਤਰ ਦੇਖੇ, ਦੋਸਤਾਂ ਨੇ ਦੇਖੇ, ਬੜੇ ਖੁਸ਼ ਹੋਏ ਦੋਸਤ, ਬੜੇ ਕਮੈਂਟ ਆ ਰਹੇ ਨੇ ਮਾਸ਼ਾਅੱਲਾ, ਔਰ ਬਹੁਤ ਹੈਪੀ ਹੋ ਰਹੇ ਨੇ ਸਾਰੇ ਦੋਸਤ, ਔਰ ਉਹ ਵਾਰ ਵਾਰ ਫਰਮਾਇਸ਼ ਵੀ ਕਰਦੇ ਪਏ ਨੇ ਕਿ ਜਨਾਬ ਤੁਹਾਡੇ ਕਬੂਤਰ ਬਹੁਤ ਅੱਛੇ ਆ ਅਤੇ ਦਿਖਾਓ, ਅਤੇ ਉਹਨਾਂ ਨੇ ਬੜੇ ਕਮੈਂਟ ਸਾਨੂੰ ਕੀਤੇ ਹੋਏ ਨੇ ਜੀ। ਮੇਰੇ ਨਾਲ ਜੀ ਅਸਦ ਭਾਈ ਆਇਆ ਜੀ, ਕਰਮ ਹੈ। ਅੱਛਾ ਜਦ ਅਸਦ ਭਾਈ ਕਹਿ ਰਹੇ ਹਾਂ ਕਿ ਅੱਲਾਹ ਕਾ ਬਹੁਤ ਸ਼ੁਕਰ ਹੈ ਜੀ, ਠੀਕ ਹੋ ਮੈਂ ਕਰਾਚੀ ਵਾਲੇ ਅਸਦ ਭਾਈ, 79 ਵਾਲੇ ਕਰਾਚੀ ਸੇ 79 ਵਾਲੇ, ਠੀਕ ਹੈ ਜੀ। ਅੱਲਾਹ ਤੁਹਾਨੂੰ ਬਿਹਤਰ ਰੱਖੇ, ਖੁਸ਼ ਰੱਖੇ। ਆਮੀਨ ਜੀ। ਅਸਦ ਭਾਈ ਆਪਕੋ ਸਲਾਮ ਹੈ ਜੀ, ਸਭ ਦੋਸਤੋਂ ਕਾ ਜੀ, ਠੀਕ ਹੈ ਜੀ। ਅੱਛਾ ਦੋਸਤੋ, ਮੈਂ ਵਾਈਂਡ ਅਪ ਕਰਨ ਤੋਂ ਪਹਿਲਾਂ ਕਮਰ ਭਾਈ ਨੂੰ ਕਹਾਂਗਾ ਜੀ, ਖਲੀਫਾ ਸਾਹਿਬ ਨੂੰ, ਕਿ ਕੁਝ ਦੋਸਤਾਂ ਲਈ ਪੈਗਾਮ ਛੱਡਣ, ਅਤੇ ਆਉਣ ਵਾਲੇ ਵਕਤ 'ਚ ਜਿਹੜਾ ਇੱਕ ਐਸਾ ਸ਼ੌਕ ਜਿਹੜਾ ਉਹਨੂੰ ਪ੍ਰਵਾਨ ਕਿੱਦਾਂ ਚੜ੍ਹਾਉਣਗੇ, ਕੋਈ ਦੱਸਣ ਸਾਨੂੰ ਜੀ। ਕਮਰ ਭਾਈ ਜਿਹੜਾ ਹੁਣ ਅਸੀਂ ਵਾਈਂਡ ਅਪ ਕਰ ਲੈਣਾ ਤੁਹਾਡਾ ਜੀ ਸਿਲਸਿਲਾ, ਜੀ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਵੀ ਦਿੱਤਾ। ਅਤੇ ਇਹ ਦੱਸੋ ਹੁਣ ਤੁਸੀਂ ਦੋਸਤਾਂ ਨੂੰ ਕੀ ਪੈਗਾਮ ਦਿੰਦੇ ਹੋ ਇਸ ਕਬੂਤਰਬਾਜ਼ ਦੇ ਹਵਾਲੇ ਨਾਲ? ਬਸ ਕਬੂਤਰਬਾਜ਼ ਦੇ ਹਵਾਲੇ ਨਾਲ ਕੀ ਜੀ, ਇੱਕ ਮੁਸਲਮਾਨ ਹੋਣ ਦੇ ਨਾਤੇ ਨਾ ਸਾਰੇ ਸਾਡੇ ਭਾਈ ਨੇ, ਔਰ ਅਸੀਂ ਆਪਸ 'ਚ ਭਾਈ ਹਾਂ, ਅਤੇ ਕਬੂਤਰ ਬਾਜ਼ੀ ਕਰਦੇ ਹੋਇਆ ਇਹਨਾਂ ਦੀ ਰਿਹਾਇਸ਼ਗਾਹ ਅੱਛੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਬਿਹਤਰੀਨ ਮਾਹੌਲ ਦੇਣਾ ਚਾਹੀਦਾ, ਜਿਸ ਤਰ੍ਹਾਂ ਅਸੀਂ ਆਪਣੇ ਘਰਾਂ 'ਚ ਆਪਣੇ ਆਪ ਨੂੰ ਬਿਹਤਰੀਨ ਮਾਹੌਲ ਦੇਈਦਾ। ਬਿਲਕੁਲ ਹੈ, ਔਰ ਇਹਨਾਂ ਦਾ ਦਾਣੇ ਦਾ ਔਰ ਇਹਨਾਂ ਦੀ ਸਫਾਈ ਦਾ ਖਿਆਲ ਰੱਖਿਆ ਜਾਵੇ, ਮੁਕੰਮਲ ਖਿਆਲ ਰੱਖਿਆ ਜਾਵੇ, ਔਰ ਦੂਸਰਾ ਇਹਨੂੰ ਸ਼ੌਕ ਨੂੰ ਸ਼ੌਕ ਮੁਹੱਬਤ ਫੈਲਾਉਣ ਵਾਸਤੇ ਕੀਤਾ ਜਾਵੇ, ਬਕਾਇਦਾ ਲੜਾਈ ਝਗੜਿਆਂ ਵਾਸਤੇ ਨਾ ਹੋਵੇ ਸਾਡਾ। ਵੈਰੀ ਗੁੱਡ, ਬਹੁਤ ਅੱਛੀ ਬਾਤ ਹੈ ਜੀ, ਬਹੁਤ ਅੱਛੀ। ਔਰ ਇਹਦੀ ਕੋਈ ਸ਼ਰਤ ਦੀ ਬਿਨਾ 'ਤੇ ਨਾ ਹੋਵੇ ਜੀ, ਠੀਕ, ਸਿਰਫ ਸ਼ਰਤਾਂ ਤੋਂ ਪਾਕ ਹੋਵੇ, ਸਿਰਫ ਇੱਕ ਮੁਹੱਬਤ ਵਾਸਤੇ ਹੋਵੇ, ਮੁਹੱਬਤ ਦਾ ਜ਼ੋਕ ਸ਼ੌਕ ਵਧਾਇਆ ਜਾਵੇ, ਜੋ ਸ਼ੌਕ ਵਧਾਇਆ ਜਾਵੇ, ਇੱਕ ਟੂਰਨਾਮੈਂਟ ਹੋਣ ਜਾਂ ਕੋਈ ਬਾਜ਼ੀਆਂ ਹੁੰਦੀਆਂ ਅਤੇ ਮੁਹੱਬਤ ਨੂੰ ਵਧਾਉਣ ਵਾਸਤੇ। ਹਾਂ, ਇਹ ਯਾਨੀ ਕਿ ਤੁਸੀਂ ਕਬੂਤਰਾਂ ਨੂੰ ਬਾਜ਼ੀ ਨਾ ਹੋਵੇ, ਹਾਂ ਕਬੂਤਰਾਂ ਨੂੰ ਤੁਸੀਂ ਇਸ ਵਾਸਤੇ ਰੱਖੋ ਕਿ ਤੁਸੀਂ ਇੱਕ ਦੂਜੇ ਨੂੰ ਜ਼ਿਆਦਾ ਮਿਲਣਾ ਹੈ ਖਿਲਾਫਤ ਵਾਸਤੇ ਨਾ ਹੋਵੇ ਜੀ। ਬਿਲਕੁਲ ਠੀਕ ਹੋ ਗਿਆ, ਕਿਸੇ ਨਾਲ ਸਾਡੀ ਕੋਈ ਖਿਲਾਫਤ ਨਹੀਂ, ਮੁਖਾਲਫਤ ਨਹੀਂ ਸਾਡੀ, ਮੁਖਾਲਫਤ ਨਹੀਂ ਆਈ ਕਿਸੇ ਨਾਲ, ਕੋਈ ਅਸੀਂ ਪਰੇਸ਼ਾਨ ਨਹੀਂ ਕਿਸੇ ਤੋਂ, ਨਾ ਕੋਈ ਸਾਡੇ ਤੋਂ ਪਰੇਸ਼ਾਨ ਹੋਵੇ ਇਸ ਕਬੂਤਰਬਾਜ਼ੀ। ਬਿਲਕੁਲ, ਬਹੁਤ ਅੱਛੀ, ਔਰ ਕਿਉਂਕਿ ਅਸੀਂ ਮੁਸਲਮਾਨ ਹੋਣ ਦੇ ਨਾਤੇ ਪਹਿਲੇ ਸਭ ਤੋਂ ਭਾਈ ਆ। ਬਿਲਕੁਲ, ਇਹ ਸ਼ੌਕ ਹੈ ਇੱਕ, ਔਰ ਸ਼ੌਕ ਨੂੰ ਸ਼ੌਕ ਦੀ ਹੱਦ ਤੱਕ ਔਰ ਮਜ਼ੀਦ ਇਹ 'ਚ ਇਜ਼ਾਫਾ ਹੋਵੇ, ਔਰ ਅੱਛਾ ਸ਼ੌਕ ਹੋਵੇ, ਮੁਹੱਬਤ ਹੋਏਗੀ, ਬਹੁਤ ਸ਼ੁਕਰੀਆ, ਔਰ ਅੱਲਾਹ ਨੂੰ ਰਾਜ਼ੀ ਕਰਦਿਆਂ ਹੋਵੇ। ਮਾਸ਼ਾਅੱਲਾ, ਸਾਰਿਆਂ ਵੱਡੀ ਗੱਲ ਅੱਲਾਹ ਔਰ ਅੱਲਾਹ ਦੇ ਰਸੂਲ ਦਾ ਖਿਆਲ ਰੱਖਿਆ ਜਾਵੇ, ਔਰ ਉਹਨਾਂ ਦਾ ਵੀ ਹੱਕ ਪਹਿਲੋਂ ਅਦਾ, ਯਾਨੀ ਉਹਨਾਂ ਨੇ ਕਿਹਾ ਮੁਹੱਬਤ ਵਧਾਓ, ਅਤੇ ਇਹ ਮੁਹੱਬਤ ਵਧਾਉਣ ਦਾ ਬਹੁਤ ਅਹਿਮ ਜ਼ਰੀਆ ਹੈ, ਔਰ ਅੱਲਾਹ ਦੇ ਹਕੂਕ ਔਰ ਪਿਆਰੇ ਨਬੀ ਸੱਲਮ ਦੇ ਤਰੀਕੇ ਸਾਡੀਆਂ ਜ਼ਿੰਦਗੀਆਂ 'ਚ ਹੋਣੇ ਚਾਹੀਦੇ, ਸ਼ੌਕ ਇੱਥੇ ਹੀ ਰਹਿ ਜਾਣੇ ਸਾਰੇ, ਅਸਲ 'ਚ ਆਖਰਤ ਹੈ ਜੀ। ਬਹੁਤ ਸ਼ੁਕਰੀਆ, ਤੁਸੀਂ ਮੇਰੇ ਨਾਲ ਰਹੇ ਹੋ, ਅੱਲਾਹ ਪਾਕ ਤੁਹਾਨੂੰ ਮਜ਼ੀਦ ਕਾਮਯਾਬੀਆਂ ਦੇ, ਸ਼ਫੀਕ ਭਾਈ ਦਾ, ਕਮਰ ਭਾਈ ਦਾ, ਅਤੇ ਜਨਾਬ ਇੱਧਰੋਂ ਯਾਸਰ ਭਾਈ ਦਾ, ਅਤੇ ਕਿੱਥੇ ਨੇ ਅਲੀ ਭਾਈ, ਜਨਾਬ ਤੁਹਾਡਾ ਬਹੁਤ ਸ਼ੁਕਰੀਆ ਜੀ। ਮੈਂ ਇਸ ਨੂੰ ਵਾਈਂਡ ਅਪ ਕਰਦਾ ਜੀ, ਇਸ ਉਮੀਦ ਦੇ ਨਾਲ ਕਿ ਇਨਸ਼ਾਅੱਲਾ ਤਾਲਾ ਫਿਰ ਦੁਬਾਰਾ ਜਲਦੀ ਮੁਲਾਕਾਤ ਹੋਏਗੀ ਜਦੋਂ ਸੀਜ਼ਨ ਚੜ੍ਹਦਾ ਜੀ। ਅੱਲਾ ਹਾਫਜ਼ ਜੀ, ਅੱਲਾਹ ਤਾਲਾ ਸਾਰਿਆਂ ਨੂੰ ਖੁਸ਼ ਰੱਖੇ।